हमारी जानब से तमाम अहले वतन को जश्न आज़ादी मुबारक। मनजानब डॉक्टर आमर मिर्जा, सियासी रहनुमा पाकिस्तान मुस्लिम लीग नून, शाहीनाबाद गुजरांवाला। तमाम अहले वतन को जश्न आज़ादी मुबारक। मनजानब सैयद वलीद हुसैन शाह, साबक यूथ चेयरमैन सिटी गुजरांवाला, साबक चेयरमैन स्पोर्ट्स कमेटी गुजरांवाला, साबक चेयरमैन चैम्बर ऑफ कॉमर्स स्पोर्ट्स वर्किंग कमेटी शाहीनाबाद गुजरांवाला। जी जी जी, सारे जिन्हें भी दर्शक है वेखने वाले जनाब, मेरे भैन भाई जिन्हें भी है सारे मुँह भरिया सत श्री अकाल ते अस्सलाम वालेकुम। तुंबा सिंह दे नाल जनाब प्रोग्राम तुंबा सिंह ही लैके हाजिर होया ते अज मेरे नाल बड़े महान आर्टिस्ट जनाब स्टेज एक्टर मेरे नाल बैठे हुए ने, उन्हां नाल तारीफ करवाने जनाब। तो अज मेरी खैर कोई नहीं, मैं लगता है कि जिमें दोवें मैं अपने पासे बिठाए ने ना, यकीन करो मैं बहुत मुश्किल अज टाइम जिहड़ा ना मैनू पता जो मेरे नाल बीतनी। चलो जी अस्सलाम वालेकुम जनाब, साढ़े नाल बहुत ही महान वड्डे आर्टिस्ट स्टेज एक्टर ये बैठे हुए ने जनाब, तो जूतां लाते ने तो अज मैनू जरा बचा के तुसीं रखना। तो वो मेरे ए जनाब अरफान अली साहब ने, तो ऐ खब्बे पासे जनाब मेरे बहुत ही वधिया सैडिया रोल यकीन करो बहुत कमाल करते हैं। सैड इन्हां दी मैं वेखी जिन्हें भी ड्रामे वगैरह च इन्होंने सीरियल भी किए, तो सैड इन्हों की मैंने बहुत, लेकिन अच्छ पता नहीं मेरे जुगता ना लान जनाब अली वारस साहब जनाब मेरे नाल ने जी। अस्सलाम वालेकुम जनाब। वालेकुम सलाम, की हाल चाल है भाजी? अल्लाह का शुक्र है, तुसी हाल पूछया ते अल्लाह दी मर्जी है, तुसी पूछन दे ओ हाल। ओहो चलो जी, अच्छा मैनू ये दसो, अज मैं पहला थोड़े को दोवे भरावों को यह सवाल पूछना कि जुगत की तुम याद की होंगे ने कि या कोई नहीं जनाब, जुगत याद की करनी है ते वर्गा मटीरियल हो जुगत की आमद अपने चंगा रेत बजरी दुकान ही जरा मटीरियल मूँह वेख ला जिम्मे हाथ ली सेमी होंगी है। परेशानी जी तुम सिर ते पग पाई है, वाकई सांभी है या थले पिछे कोई डंडा भाजी सांभी है की हो गया जी, डंडा कायत रखना मैं बंदा नहीं आ रहा है यार। मैनूं आखे 14 अगस्त दी तैयारी की कीती आ, कहिंदा 15 अगस्त नूं बहिंज भरपूर मनानी है। मैं कहिंदा 15 अगस्त का तू मनानी है 14 अगस्त, कहिंदा झंडियां सस्तियां हो जांदियां। यार वैसे आपस की गल, जिन्हियां तुसीं 14 अगस्त जोशो खरोश दे नाल मनांदे हो ना, मेरी तुहानूं एक नसीहत है, जिन्नी जोशो खरोश दे नाल तुसीं 14 अगस्त मनांदे ना, मेहरबानी फरमा के यार 15 अगस्त दे दिन गलियां या नालियां विच साडा कौमी परचम ना पिया होवे, उहदी वी उन्नी हिफाज़त करिया करो। ओए होए होए, बहुत वड्डी गल कीती हुण कोई मारा सिर चीज़ सिर चीज़ भाजी, तुसीं चंगी गल कीती, तो इहदा मतलब है कि तुसीं दान इहदा लाओ, तेरे मुँह च तारीफ चंगी लगदी यार, कि मैं बंदा नहीं हैगा वीरे, कितना बंदा लगदा तुसीं पिछली वारी भी दुकानदार ने मैनूं कंध ना मारिया। अच्छा यार तुहानूं मैं नजर आ रहा, आपस करो तुसीं, मैनूं जुगतां लाणियां शुरू कर दिंदे। तुंबा सिंह जी तुसीं साडे सेंटर विच हो, अच्छा ते जिहड़ा बंदा सेंटर विच हुंदा ना ओह बड़ा औखा हुंदा, ते मैं वीर जी उठ जांदा। नहीं नहीं नहीं, तैनूं उठण किहने देणा, शुकर कर वालियां पाईआं नहीं फिर उठ पैणा यार। अच्छा चलो खैर, तुसीं होर पासे आओ जनाब, मैं कह रहा कि तुसीं स्टार्ट जिहड़ा अपने काम स्टार्ट की इंजन स्टार्ट करना। ओहो नो, स्टार्ट दी गल कर रहे हो जी, ते 1994 दे विच हां जी अलहमरा हाल नंबर 2 माल रोड ते, अच्छा उत्थे पहला प्ले कीता, इरफान खोसड़ साहब दी डायरेक्शन सी, पागल ही पागल ड्रामा सी।
तो अल्लाह ताला दी फिर रहमत है 1994 तो लैके हूँ तक कर रहा है और पाकिस्तान दे मतलब 100 to 2-4-5-10 लाख है गए जिथे काम किया ओ बड़ी गल 100 to 5-10 लाख हां जी पहले मिस्री ही अच्छा हां जी अच्छा थोड़ा मेरे थ बने ओ नहीं यार ਭਾਜੀ ਤੁਸੀਂ ਜੁਗਤਾਂ ਆਪਸ 'ਚ ਕਰੋ ਮੈਨੂੰ ਨਾ ਵਿੱਚ ਲਿਆਓ ਬਹੁਤ ਅੱਛੀ ਗੱਲ ਇਸ ਤਰ੍ਹਾਂ ਵੀ ਤੁਹਾਡੀ ਸਿਹਤ ਦਾ ਰਾਜ਼ ਕੀ ਹੈ ਸਿਹਤ ਮੇਰੀ ਦਾ ਰਾਜ਼ ਮਾਸ਼ਾਅੱਲਾ ਠੀਕ ਆ ਵੀਰੇ ਮਾਸ਼ਾਅੱਲਾ ਜਦੋਂ ਤੁਸੀਂ ਰੋਟੀ ਖਾਂਦੇ ਹੋ ਹਾਂਜੀ ਤੇ ਚਬਾਉਂਦੇ ਹੋ ਜਾਂ ਸਿੱਧੀ ਨਿਕਲ ਜਾਂਦੇ ਹੋ ਨਿਓਲਾ ਟੈਪ ਹਲੋ ਭਾਜੀ ਨਿਓਲਾ ਮੈਂ ਅੱਛਾ ਇਹਦਾ ਮਤਲਬ ਤੁਸੀਂ ਮੈਨੂੰ ਨਿਓਲਾ ਕਹਿ ਰਹੇ ਹੋ ਨਹੀਂ ਕਹਿ ਨਹੀਂ ਰਹੇ ਸਮਝ ਰਹੇ ਹਾਂ ਅਗਰ ਤੁਸੀਂ ਮੰਨ ਰਹੇ ਹੋ ਤੇ ਤੁਹਾਡੀ ਮਿਹਰਬਾਨੀ ਅਸੀਂ ਤੁਹਾਡੇ ਕੋਲ ਆਇਆ ਮਹਿਮਾਨ ਨਵਾਜ਼ੀ ਕਰ ਲਓ ਤੇ ਕਦੋਂ ਮੈਂ ਨਹੀਂ ਜਨਾਬ ਤੁਹਾਨੂੰ ਮੈਂ ਖਵਾਉਣਾ ਪਿਆਣਾ ਐਡੀ ਕਾਹਦੀ ਗੱਲ ਹੈ ਤੇ ਤੁਹਾਡੀ ਮੁਹੱਬਤ ਹੈਗੀ ਜਨਾਬ ਤੁਸੀਂ ਅੱਛਾ ਜਿੰਨਾ ਮਰਜ਼ੀ ਰੱਜਿਆ ਹੋਵੇ ਨਾ ਇਹਦਾ ਮੂੰਹ ਵੇਖ ਕੇ ਫਿਰ ਲੱਗਦੇ ਨੇ ਕੋਈ ਚੀਜ਼ ਮੰਗ ਲੈਣੀ ਯਾਰ ਅੱਛਾ ਅੱਛਾ ਮੈਨੂੰ ਇਹ ਦੱਸੋ ਕਿ ਜਨਾਬ ਤੁਸੀਂ ਕਾਫੀ ਇਲਾਕਿਆਂ 'ਚ ਇੱਕ ਤੁਸੀਂ ਉਹ ਨਸ਼ਈ ਦਾ ਐਕਟਿੰਗ ਮੈਂ ਤੁਹਾਡੀ ਵੇਖੀ ਸੀ ਬੜੀ ਕਮਾਲ ਤੁਸੀਂ ਅੱਛਾ ਇਸ ਸਾਰੀਆਂ ਵੀਰ ਜੀ ਤੁਸੀਂ ਕਰ ਲੈਂਦੇ ਹੋ ਕਿ ਜਾਂ ਜਿਹੜਾ ਗੈਟਅਪ ਮਿਲੇ ਉਹ ਹੀ ਕਰਦੇ ਹੋ ਨਹੀਂ ਆਰਟਿਸਟ ਤਾਂ ਉਹ ਹੁੰਦਾ ਨਾ ਕਿ ਜਿਹਨੂੰ ਮਤਲਬ ਜਿਹੜਾ ਰੋਲ ਦਿੱਤਾ ਜਾਏ ਉਹ ਆਪਣੇ ਆਪ 'ਤੇ ਤਾਰੀ ਕਰ ਲਏ ਉਹ ਰੋਲ ਦੇ ਅੰਦਰ ਵੜ ਜਾਵੇ ਲਬਾਦਾ ਉੜ ਲਵੇ ਅਤੇ ਉਹ ਆਰਟਿਸਟ ਤਾਂ ਉਂਝੇ ਕਿ ਮੈਂ ਇਸ਼ਤਿਹਾਰੀ ਦਾ ਰੋਲ ਕੀਤਾ ਮੈਂ ਇੰਝ ਇਸ਼ਤਿਹਾਰੀ ਲੱਗਾ ਨਸ਼ਈ ਦਾ ਰੋਲ ਕੀਤਾ ਮੇਰੇ ਉਸਤਾਦ ਅੱਲਾ ਜਨਤਾ ਜੀ ਘਰ ਕਰੇ ਅਸ਼ਰਫ ਰਾਈ ਸਾਹਿਬ ਅੱਛਾ ਅੱਛਾ ਉਹਨਾਂ 'ਤੇ ਸਟੈਂਪ ਹੈ ਨਸ਼ਈ ਦੇ ਰੋਲ ਦੀ ਵਾਹ ਜੀ ਵਾਹ ਉਹਨਾਂ ਤੋਂ ਅੱਛਾ ਨਸ਼ਈ ਘਾਟੀ ਕਿਸੇ ਨੇ ਬਿਲਕੁਲ ਸਹੀ ਕਹਿ ਰਹੇ ਲੋ ਜੀ ਅਸ਼ਰਫ ਭਾਈ ਸਾਹਿਬ ਦੀ ਗੱਲ ਹੋ ਗਈ ਸ਼ੁਰੂ ਉਹਨਾਂ ਦੀ ਮੈਂ ਇੱਕ ਫਿਲਮ ਬੜੇ ਕੰਮ ਉਹਨਾਂ ਦੇ ਵੇਖੇ ਲੇਕਿਨ ਉਹਨਾਂ ਨੇ ਇੱਕ ਇੰਡੀਆ ਵਿੱਚ ਜਾ ਕੇ ਫਿਲਮ ਕੀਤੀ ਸੀ ਪਿੰਡ ਦੀ ਕੁੜੀ ਤਾਰਕ ਜਵੇਦ ਸਾਹਿਬ ਦੇ ਨਾਲ ਹਾਂਜੀ ਉਹ ਬਹੁਤ ਵਧੀਆ ਮੈਨੂੰ ਬਹੁਤ ਚੰਗਾ ਲੱਗਾ ਜਨਾਬ ਉਹ ਤੇ ਵਿੱਚ ਵੀਨਾ ਮਲਕ ਵੀ ਹੈਗੀ ਤੇ ਉਹਨਾਂ ਨੇ ਜਿਵੇਂ ਕਰਨ ਦਾ ਹੱਕ ਉਸ ਤਰ੍ਹਾਂ ਕਰੈਕਟਰ ਕੀਤੇ ਬੜੇ ਵੱਡੇ ਆਰਟਿਸਟ ਤੇ ਇੰਡੀਆ ਵਾਲੇ ਜਿੰਨੇ ਵੀ ਹੈਗੇ ਨੇ ਸਾਡੇ ਪਾਕਿਸਤਾਨ ਨੂੰ ਪੂਜਦੇ ਆ ਇਸ ਚੀਜ਼ ਦਾ ਉਹ ਆਪਣੇ ਛੋਟੇ ਛੋਟੇ ਵੀ ਜਿਹੜੇ ਐਕਟਰ ਨੇ ਨਾ ਉਹਨੂੰ ਵੀ ਕਹਿੰਦੇ ਨੇ ਵੱਡੇ ਲੇਕਿਨ ਇੱਥੇ ਪਾਕਿਸਤਾਨ ਵਿੱਚ ਜਿਹੜੇ ਨੇ ਇੱਕ ਦੂਜੇ ਨੂੰ ਫਨਕਾਰ ਹੀ ਨਹੀਂ ਮੰਨਦੇ ਲੇਕਿਨ ਫਨਕਾਰ ਹੈ ਨੇ ਬਿਲਕੁਲ ਪਾਕਿਸਤਾਨ ਦੇ ਵਿੱਚ ਇਹ ਗੱਲ ਹੈਗੀ ਹੈ ਉਧਰ ਇਹ ਚੀਜ਼ ਨਹੀਂ ਹੈਗੀ ਅਸਲ ਗੱਲ ਹੈ ਕਿ ਇੱਥੇ ਅਕੈਡਮੀ ਕੋਈ ਨਹੀਂ ਅਕੈਡਮੀ ਦੀ ਵਜ੍ਹਾ ਨਾਲ ਪਾਕਿਸਤਾਨ ਦੇ ਫਨਕਾਰਾਂ ਨੂੰ ਮਾਰ ਪੈਂਦੀ ਹੈ ਇੰਡੀਆ ਦੇ ਵਿੱਚ ਅਕੈਡਮੀਆਂ ਨੇ ਉੱਥੇ ਲੋਕ ਟ੍ਰੇਨਿੰਗਾਂ ਲੈਂਦੇ ਨੇ ਜਾ ਕੇ ਸਾਡੀ ਸਿਰਫ ਇਹ ਹੈ ਕਿ ਅਸੀਂ ਥੀਏਟਰ ਤੇ ਆਏ ਆ ਥੀਏਟਰ ਤੇ ਆ ਕੇ ਕਿਸੇ ਦੇ ਸ਼ਗਿਰਦ ਪੈ ਗਏ ਆ ਤੇ ਸਮਝੋ ਉਹਨਾਂ ਕੋਲੋਂ ਸਿੱਖਤਕਾਰੀ ਕਰਨੀ ਹੈ ਜੋ ਕਰਨੀ ਹੈ ਬਿਲਕੁਲ ਤੇ ਮੇਰੇ ਖਿਆਲ ਨਾਲ ਇਹ ਵੀ ਬੜੀ ਮੁਸ਼ਕਲ ਹੈ ਅਗਰ ਕੋਈ ਸਿੱਖਤਕਾਰੀ ਕਰਨ ਵਾਲੇ ਪਾਸੇ ਆਵੇ ਤੇ ਜਿਹੜੇ ਵੱਡੇ ਸਾਡੇ ਗੁਜਰਾਂਵਾਲੇ ਸ਼ਹਿਰ ਵਿੱਚ ਸਾਡੇ ਪਾਕਿਸਤਾਨ ਵਿੱਚ ਡਾਇਰੈਕਟਰ ਮੌਜੂਦ ਨੇ ਅਗਰ ਫਨਕਾਰ ਸਿੱਖਣਾ ਚਾਹੇ ਜੀ ਜੀ ਤੇ ਇਹਨਾਂ ਕੋਲ ਬਹੁਤ ਕੁਝ ਸਿੱਖ ਸਕਦੇ ਆ ਬਿਲਕੁਲ ਜੀ ਗੁਜਰਾਂਵਾਲਾ ਸਾਡਾ ਜਿਵੇਂ ਕਿ ਸਾਡੇ ਗੁਜਰਾਂਵਾਲੇ ਸ਼ਹਿਰ ਦੇ ਵਿੱਚ ਬਾਬਾ ਜੀ ਸ਼ਾਹਿਦ ਜਾਸ ਸਾਹਿਬ ਇੱਕ ਬਹੁਤ ਵੱਡੇ ਲੋਕ ਲੈਜੈਂਡ ਨੇ ਮਹਾਨ ਲੋਕ ਨੇ ਬਿਲਕੁਲ ਬਹੁਤ ਵੱਡੀ ਅਕੈਡਮੀ ਨੇ ਮੇਰਾ ਖਿਆਲ ਅਗਰ ਸਿੱਖਣ ਦੀ ਕੋਈ ਬੰਦਾ ਕੋਸ਼ਿਸ਼ ਕਰੇ ਤੇ ਇਹਨਾਂ ਕੋਲ ਬਹੁਤ ਕੁਝ ਸਿੱਖ ਸਕਦੇ ਨੇ ਇਹ ਨਾ ਅਗਲੇ ਦਿਨ ਸਾਡੇ ਨਾ ਡਾਇਰੈਕਟਰ ਸਾਹਿਬ ਆਏ ਸਨ ਤੁਹਾਡੇ ਰੈਜ਼ੀਡੈਂਟ ਡਾਇਰੈਕਟਰ ਸਾਹਿਬ ਹੁਣ ਤੇ ਡਿਪਟੀ ਡਾਇਰੈਕਟਰ ਨੇ ਡਾਕਟਰ ਹਲੀਮ ਸਾਹਿਬ ਉਹਨਾਂ ਨਾਲ ਵੀ ਇਹੋ ਹੀ ਗੱਲ ਹੋਈ ਸੀ ਕਿ ਕੋਈ ਤੁਸੀਂ ਕਿ ਇੱਥੇ ਫਨਕਾਰਾਂ ਵਾਸਤੇ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਕੋਈ ਨਿਜ਼ਾਮ ਕੀਤਾ ਹੈਗਾ ਉਹਨਾਂ ਕਹੇ ਜੀ ਹੁਣ ਤੇ ਅੱਗੇ ਸਾਡੇ ਕੋਲ ਹਾਲ ਨਹੀਂ ਸੀ ਹੈਗਾ ਹੁਣ ਤੇ ਹਾਲ ਵਗੈਰਾ ਸਾਨੂੰ ਮਿਲ ਗਿਆ ਸਟੇਜ ਵੀ ਮਿਲ ਗਿਆ ਲਿਆਜ਼ਾ ਅਸੀਂ ਇਹਨੂੰ ਅੱਗੇ ਵਧਾਵਾਂਗੇ ਹੁਣ ਤੇ ਜਨਾਬ ਇਹ ਮੇਰੇ ਜਨਾਬ ਅਲੀ ਵਾਰਸ ਸਾਹਿਬ ਜਨਾਬ ਬਹੁਤ ਹੀ ਅੱਛੇ ਇਹਨਾਂ ਨੂੰ ਕੋਲੋਂ ਅਸੀਂ ਜਾਣਕਾਰੀ ਚਾਹੁੰਦੇ ਸਰ ਤੁਸੀਂ ਕਦੋਂ ਦਾ ਸਟਾਰਟ ਲਿਆ ਆਪਣੇ ਇਸ ਕੰਮ ਦੇ ਵਿੱਚ ਕਦੋਂ ਪੈਰ ਧਰਿਆ ਮੈਂ ਤਕਰੀਬਨ 2002 ਦੇ ਵਿੱਚ ਇਸ ਫੀਲਡ ਦਾ ਆਗਾਜ਼ ਕੀਤਾ ਅੱਛਾ ਅੱਛਾ ਲਾਹੌਰ ਤੋਂ ਮੈਂ ਪਹਿਲੇ ਮੌਸੀਕਾਰਾਂ ਦੀ ਦਫ਼ਤਰਾਂ ਦੇ ਵਿੱਚ ਬੜੇ ਚੱਕਰ ਲਾਏ ਨੇ ਆਏ ਹਾਏ ਅੱਛਾ ਬੜੀ ਅੱਛੀ ਮਹਿਮਾਨ ਨਵਾਜ਼ੀ ਵੀ ਕੀਤੀ ਉਦੋਂ ਤੇ ਉਹਨਾਂ ਨੇ ਮੈਨੂੰ ਦੱਸਿਆ ਪੁੱਤਰ ਇੱਥੇ ਜਿਨ੍ਹਾਂ ਨੇ ਆਉਣਾ ਉਹਨਾਂ ਨੇ ਮਿਊਜ਼ਿਕ ਸਿੱਖਣਾ ਤੁਸੀਂ ਇੰਝ ਕਰਨਾ ਤੇ ਤੁਸੀਂ ਫਲਾਣੀ ਜਗ੍ਹਾ ਜਾਓਗੇ ਤੇ ਫਿਰ ਤੁਹਾਨੂੰ ਕੋਈ ਨਾ ਕੋਈ ਹੋਏਗਾ ਫਿਰ ਮੈਂ ਸਟੇਜ ਦਾ ਰੋਕ ਕੀਤਾ ਨਵੇਂ ਨਵੇਂ ਬੰਦਾ ਜਦੋਂ ਜਾਂਦਾ ਮੈਂ ਹੁਣ ਤੁਹਾਨੂੰ ਇਹ ਦੱਸਾਂ ਕਿ ਮੈਨੂੰ ਗਾਇਕੀ ਦਾ ਸ਼ੌਕ ਹੈਗਾ ਗੁਰੂਕਾਰੀ ਵੀ ਹੈਗਾ ਮਾੜਾ ਚੰਗਾ ਤੇ ਜਦੋਂ ਮੈਂ ਵੀ ਆਪਣੇ ਪਿੰਡ ਵਿੱਚ ਹੁੰਦਾ ਸਾਂ ਬੰਨਿਆਂ ਤੇ ਗਾਉਂਦੇ ਗੁੰਦੇ ਰਹੇ ਜਦੋਂ ਥੋੜ੍ਹਾ ਜਿਹਾ ਦਿਲ ਕੀਤਾ ਕਿ ਯਾਰ ਅਸੀਂ ਕੋਈ ਅੱਗੇ ਵਧਣਾ ਤੇ ਯਕੀਨ ਕਰੋ ਮੈਂ ਕੇਸਟਾਂ ਵਾਲੀ ਦੁਕਾਨ ਤੇ ਚਲਾ ਗਿਆ ਅੱਛਾ ਜੀ ਤੁਸੀਂ ਪਿੰਡ 'ਚ ਗਾਉਂਦੇ ਹੁੰਦੇ ਸੋ ਭਾਜੀ ਆਪਣੇ ਵਾਲੋਂ ਕਿਹੜਾ ਚੱਲ ਤੁਹਾਡਾ ਭਾਜੀ ਇਹ ਹੁਣ ਪਿਛੋਕੜ ਆਪਣਾ ਮੈਂ ਨਹੀਂ ਦੱਸ ਸਕਦਾ ਸਾਰੇ ਮੈਨੂੰ ਦੱਸੋ ਮੈਂ ਪਿੰਡ 'ਚ ਜਾ ਕੇ ਕਹਾਂ ਤੁਸੀਂ ਇਹਨੂੰ ਰੋਕਿਆ ਕਿਉਂ ਨਹੀਂ ਤੁਹਾਨੂੰ ਪਤਾ ਇਹਨੇ ਕਿਸ ਟਾਈਮ ਦੁਕਾਨ ਕਿਉਂ ਭਾਜੀ ਜਿਹੜਾ ਗਾਣਾ ਰਿਕਾਰਡ ਕਰਦਾ ਕੋਈ ਨਹੀਂ ਸੁਣਦਾ ਆਪ ਹੀ ਸੁਣ ਕੁਦਰ ਕੀ ਹੁੰਦਾ ਅੱਛਾ ਤੇ ਉਹ ਫਿਰ ਤੁਸੀਂ ਇਸ ਤਰ੍ਹਾਂ ਸਾਂ ਕੀਤਾ ਬਸ ਇਸ ਤਰ੍ਹਾਂ ਕੀਤਾ ਤੇ ਫਿਰ ਉਸ ਤੋਂ ਬਾਅਦ ਆਗਾਜ਼ ਹੋਇਆ ਤੇ ਦੂਸਰਾ ਪਲੇ ਮੈਂ ਕੀਤਾ ਆਪਣਾ ਖਾਨ ਮਹਿਲ ਤੇ ਉਹਦਾ ਨਾਂ ਸੀ ਮੈਂ ਲੁੱਟੀ ਗਈ ਮਾਮੇ ਦਾ ਨਾਂ ਸੀ ਤੇ ਉਹ ਬੜੀ ਅੱਛੀ ਸਟੋਰੀ ਸੀ ਇੱਕ ਘਰ ਦੀ ਅਸਲ ਮੈਂ ਲੁੱਟੀ ਗਈ ਕਿਸੇ ਔਰਤ ਦੇ ਉੱਤੇ ਨਹੀਂ ਸੀ ਬਣਿਆ ਇੱਕ ਮਾਂ ਦੇ ਕਿਰਦਾਰ ਦੇ ਉੱਤੇ ਡਰਾਮਾ ਸੀ ਅੱਛਾ ਕਿ ਮਾਂ ਦਾ ਸਾਰਾ ਕੁਝ ਹੀ ਔਲਾਦ ਨਹੀਂ ਅੱਛੀ ਹੁੰਦੀ ਨਿਕਲਦੀ ਉਹਦੀ
ਧੀਆਂ ਵਿਆਹਣੀਆਂ ਘਰ ਹੁੰਦੀਆਂ ਨੇ, ਪੁੱਤਰ ਜੋ ਕੁਛ ਹੁੰਦੇ ਨੇ ਸਾਰਾ ਕੁਝ ਲੈ ਤੇ ਪੈ ਜਾਂਦੇ ਨੇ, ਪੁੱਤਰ ਚੋਰੀਆਂ ਵੀ ਕਰਦੇ ਨੇ, ਟਕੇਟੀਆਂ ਵੀ ਕਰਦੇ ਨੇ, ਘਰੋਂ ਵੀ ਜੋ ਕੁਛ ਹੈ ਭੈਣ ਦਾ ਜੇਤ ਵੀ ਲੈ ਜਾਂਦੇ ਨੇ। ਇਸ ਗੱਲ ਦੇ ਐਂਡ ਤੇ ਮਾਂ ਜੇ ਬਰਾਤ ਘਰ 'ਚ ਆਉਂਦੀ ਹੈ ਤੇ ਬਰਾਤ ਵਾਪਸ ਜਾਣ ਲੱਗਦੀ ਹੈ ਜਹੇਜ਼ ਤੋਂ, ਤੇ ਮਾਂ ਫਿਰ ਉੱਥੇ ਕਹਿੰਦੀ ਹੈ ਕਿ ਮੈਨੂੰ ਤਾਂ ਮੇਰੇ ਆਪਣੇ ਲੁੱਟਿਆ, ਮੈਂ ਤਾਂ ਲੁੱਟੀ ਗਈ। ਇਹ ਕਿਰਦਾਰ ਸੀ ਉਹਦੇ 'ਚ ਮੇਰੀ, ਇੱਕ ਉਹਦੇ 'ਚ ਮੇਰੀ ਇੱਕ ਇੰਟਰੀ ਸੀ ਤੇ ਇੱਕ ਸਾਈਡ 'ਤੇ ਰਿਹਾਇਸ਼ ਸੀ ਅਤੇ ਇੱਕ ਸਾਈਡ 'ਤੇ ਬਾਜ਼ਾਰ ਦਾ ਸੈੱਟ ਸੀ, ਇੱਕ ਕਟਰੀ ਦਾ ਅਤੇ ਬਾਜ਼ਾਰ ਦਾ ਇਕੱਠਾ ਸੈੱਟ ਲਗਾਏ, ਅਤੇ ਮੈਂ ਪੀ ਸੀ ਉਹਦੇ ਇੰਟਰੀ ਕਰਨ ਵਾਸਤੇ ਜਾਣਾ ਹਾਂ ਕਾਲ ਕਰਨ ਵਾਸਤੇ। ਅੱਛਾ, ਜਸਟ ਉਹਦੇ 'ਤੇ 2 ਮਿੰਟ ਦੀ ਹੋਏਗੀ, 1.5 ਮਿੰਟ ਦੀ ਹੋਏਗੀ। ਅੱਛਾ ਅੱਛਾ, ਉਹ ਕਾਲ ਦੇ ਦੌਰਾਨ ਹੀ ਜਿੰਨੀਆਂ ਗੱਲਾਂ ਮਿਲਣੀਆਂ ਕਾਲ ਦੇ ਉੱਤੇ ਜੋ ਕਰ ਲਿਆ ਕਰ ਲਿਆ, ਉਸ ਤੋਂ ਬਾਅਦ ਓਕੇ। ਤੁਹਾਨੂੰ ਪਤਾ ਪੀ ਸੀ ਵਾਲਾ ਕਿੰਨੀ ਕੁ ਦੇਰ ਕਰਨ ਦਿੰਦੇ ਨੇ ਬੈਠੇ, ਉਹ ਇੰਨੀ ਕੁ 2 ਕੁ ਮਿੰਟ ਦੀ ਐਂਟਰੀ ਸੀ। ਉੱਥੋਂ ਆਗਾਜ਼ ਹੋਇਆ ਰਿਮਕੇ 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 ਰਿਮਕੇ, ਅੱਲਾ ਦਾ ਸ਼ੁਕਰ ਅਲਹਮਦੁਲਿਲਾ। ਇਹ ਬਸ ਮਿੱਟੀ ਹੈ, ਮਿੱਟੀ ਸਭ ਮਿੱਟੀ ਹੈ। ਲਾਕਡਾਊਨ ਤੋਂ ਪਹਿਲਾਂ ਥੋੜਾ ਜਿਹਾ ਮੈਂ ਤੁਹਾਡੇ ਲਾਹੌਰ ਵੇਖਿਆ ਸੀ, ਉਹ ਲੱਗੀਆਂ ਹੋਈਆਂ ਸਕਿਨਾਂ ਸਕੁਨਾਂ ਵਾਲੀ ਵਾਰਸ, ਮੈਂ ਆਖਿਆ ਬਸ ਮਾਲਕ ਦਾ ਕਰਮ ਹੁੰਦਾ ਹੈ ਇਹ ਸਾਡੇ। ਤੁਹਾਡੇ ਅਕਸਰ ਡਰਾਮੇ ਵੀ ਵੇਖੀ ਦੇ ਨੇ ਕਾਫੀ, ਤੁਸੀਂ ਫੇਮਸ ਹੈਗੇ ਹੋ, ਰੱਬ ਦਾ ਸ਼ੁਕਰ ਹੈ। ਮੈਂ ਗੱਲ ਜਾਣਨਾ ਕਿ ਜਿਹੜਾ ਬੰਦਾ ਆਪਣੇ ਮਾਂ ਪਿਓ ਦੀ ਦਿਲੋਂ ਇੱਜ਼ਤ ਕਰਦਾ ਹੈ ਨਾ, ਦਿਲੋਂ, ਹਾਂਜੀ, ਉਂਝ ਤਾਂ ਅਸੀਂ ਵੀ ਕਰਨੇ ਹਾਂ, ਪਤਾ ਨਹੀਂ ਅੱਲਾ ਨੂੰ ਮਨਜ਼ੂਰ ਹੈ ਕਿ ਨਹੀਂ ਹੈ, ਹਾਂਜੀ, ਕਰਨ ਦੀ ਕੋਸ਼ਿਸ਼ ਤਾਂ ਇਹੀ ਕਰਨੀ ਕਿ ਦਿਲੋਂ ਕਰਨੇ ਨੇ। ਜਿਹੜਾ ਮਾਂ ਪਿਓ ਦੀ ਦਿਲੋਂ ਇੱਜ਼ਤ ਕਰਦਾ ਹੈ ਨਾ, ਉਹ ਦੁਨੀਆ ਦੇ ਕਿਸੇ ਮੈਦਾਨ 'ਚ ਹਾਰਦਾ ਨਹੀਂ। ਬੇਸ਼ੱਕ ਬੇਸ਼ੱਕ ਜੀ, ਮੈਨੂੰ ਇੰਨਾ ਪਤਾ ਹੈ ਉਹ ਕਰਨੀ ਚਾਹੀਦੀ ਹੈ, ਬਾਕੀ ਜੋ ਤੁਹਾਡੇ ਨਸੀਬ ਦਾ ਹੋਇਆ ਲੱਭਦੇ ਜਾਣਾ। ਹਾਂ ਜੀ, ਉਹ ਤਾਂ ਲੱਭਦੇ ਜਾਣਾ। ਲਓ ਨਾਜ਼ਰੀਨ, ਇਹਦੇ ਨਾਲ ਹੀ ਅਸੀਂ ਅੱਗੇ ਪ੍ਰੋਗਰਾਮ ਨੂੰ ਵਧਾਵਾਂਗੇ, ਲੇਕਿਨ ਇੱਕ ਛੋਟੀ ਜਿਹੀ ਬ੍ਰੇਕ, ਜਾਣਾ ਕਿਤੇ ਨਹੀਂ ਰਹਿਣਾ ਸਾਡੇ ਨਾਲ, ਅੱਜ ਤਾਂ ਮੈਂ ਮਹਾਨ ਫਨਕਾਰ ਆਪਣੇ ਨਾਲ ਲਾਏ ਨੇ ਅਤੇ ਇਹਨਾਂ ਨੇ ਆਪਣਾ ਉਹ ਫਨ ਹੋਰ ਵਹਾਣਾ, ਜਾਣਾ ਨਹੀਂ ਕਿਤੇ ਵੀ, ਛੋਟੀ ਜਿਹੀ ਬ੍ਰੇਕ ਲਾਂ। ہماری جانب سے تمام اہل وطن کو جشن آزادی مبارک۔ منجانب میاں سجاد حسین، سیاسی و سماجی رہنما، پاکستان پیپلز پارٹی گوجرانوالا۔ کسان برکس کمپنی کی طرف سے تمام اہل وطن کو جشن آزادی مبارک۔ چیف ایگزیکٹو چودھری محمد افضل چٹھا، جموں ڈیرا، تحصیل وزیر آباد، ضلع گوجرانوالا۔ ਜੀ ਨਾਜ਼ਰੀਨ, ਅਸੀਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ ਜਨਾਬ ਫਿਰ ਤੁਹਾਡੇ ਆਪਣੇ ਬਹੁਤ ਹੀ ਮਹਾਨ ਐਕਟਰ ਆਰਟਿਸਟ ਸਟੇਜ ਐਕਟਰਾਂ ਨੂੰ ਨਾਲ ਲੈ ਕੇ ਫਿਰ ਹਾਜ਼ਰ ਹਾਂ ਅਤੇ ਵੇਖਦੇ ਰਹੋ ਪ੍ਰੋਗਰਾਮ ਤੁੰਬਾ ਸਿੰਘ ਦੇ ਨਾਲ, ਤੁੰਬਾ ਸਿੰਘ ਪ੍ਰੋਗਰਾਮ। ਅਤੇ ਜਨਾਬ ਮੈਂ ਜ਼ਰਾ ਆਪਣੀ ਪੱਗ ਸ਼ੱਗ ਸਵਾਰੀ ਕਰ ਲਵਾਂ। ਅੱਛਾ ਜੀ, ਪੱਗ ਤੋਂ ਯਾਦ ਆਇਆ, ਹਾਂ, ਤੁਸੀਂ ਆਪਣੇ ਪੱਗ ਨੂੰ ਇੰਨੇ ਕਿੰਨੇ ਵੱਟ ਪਾਏ ਜੀ? 6 ਮੱਥੇ ਤਾਂ ਨਹੀਂ ਪਾਈਦੇ ਘਰ ਬਾਰ ਲੱਗਾ ਰਹਿੰਦਾ ਸੀ, ਤੁੰਬਾ ਵੱਜਦਾ ਹੀ ਨਾ ਯਾਰ ਬਿਨਾ, ਤੇ ਫਿਰ ਤੁੰਬਾ ਹੋ ਗਿਆ, ਗਲੀ ਤੁੰਬਾ ਹੋ ਗਿਆ। ਖਲੋਤਾ ਬੰਦੇ ਨੇ ਕਿਹਾ ਕੁਛ ਖਾਇਆ ਪੀਆ ਕਰ, ਨਹੀਂ ਨਹੀਂ ਹਰ ਜਗ੍ਹਾ ਤੋਂ ਇਸ ਤਰ੍ਹਾਂ ਹੋਇਆ ਇਹਦੇ ਨਾਲ, ਬੜੀ ਬੜੀ ਜਗ੍ਹਾ ਤੋਂ ਆਪਸ ਦੀ ਗੱਲ ਹੈ, ਹੁਣ ਆਪਸ 'ਚ ਨਹੀਂ ਰੱਖਣੀ ਚਾਹੀਦੀ, ਹੁਣ ਬੈਠੇ ਹਾਂ, ਨਾਜ਼ਰੀਨ ਵੀ ਵੇਖ ਰਹੇ ਨੇ, ਮਤਲਬ ਤੁਹਾਡੇ ਪਿਆਰ ਕਰਨ ਵਾਲੇ ਨੇ। ਬਿਲਕੁਲ, ਮੇਰੇ ਨਾਲ ਇੱਕ ਸ਼ਾਦੀ 'ਤੇ ਟੁਰ ਗਿਆ। ਅੱਛਾ ਜੀ, ਸ਼ਾਦੀ 'ਤੇ ਬੜੇ ਹੀ ਆ ਅਤੇ ਸਾਰੀ ਬਰਾਤ ਨੇ ਨੱਕ 'ਤੇ ਹੱਥ ਰੱਖ ਲਏ, ਮੈਂ ਕਿਹਾ ਓਏ ਤੇਰੀਆਂ ਜਰਾਬਾਂ 'ਚ ਬਵਾ ਹੁੰਦੇ ਹੀ ਗਾਇਬ ਹੋ ਗਿਆ, 15 ਕੁ ਮਿੰਟ ਬਾਅਦ ਵਾਪਸ ਆਇਆ ਅਤੇ ਫਿਰ ਬੜੇ ਹੀ ਅਤੇ ਸਾਰਿਆਂ ਨੇ ਨੱਕ 'ਤੇ ਰੁਮਾਲ ਰੱਖ ਲਏ, ਮੈਨੂੰ ਕਹਿੰਦਾ ਇਹਨਾਂ ਨੱਕ 'ਤੇ ਰੁਮਾਲ ਕਿਉਂ ਰੱਖੇ, ਮੈਂ ਕਿਹਾ ਤੇਰੀਆਂ ਜਰਾਬਾਂ 'ਚ ਬਵਾ ਆਉਂਦੀ ਹੈ, ਕਹਿੰਦਾ ਨਵੀਆਂ ਪਾ ਕੇ ਆਇਆ, ਮੈਂ ਕਿਹਾ ਪੁਰਾਣੀਆਂ ਕਿਤੇ ਨਹੀਂ, ਕਹਿੰਦਾ ਜੇਬ 'ਚ। ਵੈਸੇ ਉਸ ਟਾਈਮ ਤਾਂ ਜਰਾਬਾਂ 'ਚ ਬੋ ਨਹੀਂ ਆਉਂਦੀ, ਤੁਹਾਡਾ ਉੱਤੇ ਦਾ ਬਟਨ ਖੁੱਲਿਆ ਨਹੀਂ। ਅੱਛਾ, ਉਸ ਟਾਈਮ ਗਲੀ 'ਚ ਬੰਦੇ ਨਾਲ ਲੜੀ ਜਾਵੇ, ਅੱਧਾ ਕਿਲੋ ਮਰੂਦ ਲਏ ਤੂੰ, ਤੇ ਉਹਨੂੰ ਕਹਿੰਦਾ ਭਾਈ ਤੇਰੇ ਮਰੂਦ ਲਏ ਨੇ, ਤੇ ਮਰੂਦ ਤੇਰੇ ਗਰਾ ਘੁੱਟਣ ਦੇ ਨੇ, ਕਹਿੰਦਾ ਅੱਧਾ ਕਿਲੋ ਮਰੂਦ ਲਏ ਨੇ, ਹੋਰ ਜਿਹੜੇ ਲੱਤਾਂ ਘੁੱਟਣ। ਅੱਛਾ ਚਲੋ, ਇਹਦੇ ਨਾਲ ਹੀ ਅਸੀਂ ਕਰਨੇ ਹਾਂ ਜੁਗਤਾਂ, ਤੁਸੀਂ ਮੈਨੂੰ ਲਾਉਂਦੇ ਰਹੋ, ਮੈਂ ਅੱਜ ਤੁਹਾਨੂੰ ਇਜਾਜ਼ਤ ਦੇ ਦਿੱਤੀ, ਲੇਕਿਨ ਇੱਕ ਛੋਟੀ ਜਿਹੀ ਗੱਲ ਮੈਂ ਪੁੱਛਣ ਲੱਗਾ ਤੁਹਾਡੇ ਦੋਵਾਂ ਫਨਕਾਰਾਂ ਕੋਲੋਂ, ਜਦੋਂ ਤੁਸੀਂ ਸਟਾਰਟ ਲਿਆ ਇਸ ਕੰਮ ਵਿੱਚ, ਆਏ ਪੈਰ ਧਰੇ ਆਪਣੇ ਚਰਨ ਧਰੇ, ਤਾਂ ਮੈਨੂੰ ਇਹ ਦੱਸੋ ਜਨਾਬ ਕਿ ਤੁਹਾਨੂੰ ਈਜ਼ੀਲੀ ਘਰ ਰਹਿਣ ਪਰਮਿਸ਼ਨ ਇਜਾਜ਼ਤ ਦੇ ਦਿੱਤੀ ਕਿ ਜਾਓ ਤੁਸੀਂ
कर लो क्या थोड़ी जी तुम्बा सिंह जी जेड़े दौर च मैं मतलब इंटर होया ना 1994 च जी आर्टिस्ट दी बड़ी इज्जत हुंदी सी अच्छा बड़ी वैल्यू हुंदी सी नहीं इज्जत तो हुण भी बड़ी जी है मगर फर्क पै गया हुण तो ओ नहीं फर्क पै आ गया ਉਦੋਂ ਇਹ ਹੁੰਦਾ ਸੀ ਆਰਟਿਸਟ ਨੂੰ ਲੋਕ ਖਲੋ ਕੇ ਵੇਖਦੇ ਹੁੰਦੇ ਸਨ ਉਹਦਾ ਰਾਹ ਵੇਖਦੇ ਹੁੰਦੇ ਸਨ ਰਾਹ 'ਚ ਖਲੋ ਕੇ ਉਹਦਾ ਇੰਤਜ਼ਾਰ ਕਰਦੇ ਹੁੰਦੇ ਸਨ ਠੀਕ ਹੈ ਔਰ ਜਦੋਂ ਮੈਂ ਮਤਲਬ ਗਿਆ ਵਾਂ ਫੀਲਡ ਸਾਡੀ ਅੱਛੀ ਸੀ ਅਤੇ ਮੈਂ ਜੁਆਇਨ ਕਰਨਾ ਚਾਹੀਦਾ ਫਨਕਾਰ ਬਣਨਾ ਚਾਹਿਆ ਮਗਰ ਮੇਰੇ ਘਰ ਦੇ ਉਹਦੇ ਵੀ ਖਿਲਾਫ ਸਨ ਅੱਛਾ ਜੀ ਹਾਂ ਅਤੇ ਮੈਂ ਮਤਲਬ ਪਿੱਛੋਂ ਗੁਜਰਾਂਵਾਲੇ ਤੋਂ ਰਾਹ ਵਾਲੀ ਦਾ ਨਾਲ ਤਲਾ ਕੇ ਮੇਰਾ ਅੱਛਾ ਰਾਹ ਵਾਲੀ ਅਤੇ ਇੱਥੋਂ ਰਾਹ ਵਾਲੀ ਜਦੋਂ ਫਨਕਾਰ ਬਣਨ ਨਿਕਲਿਆ ਵਾਂ ਅਤੇ ਮੇਰੇ ਵੱਡੇ ਭਾਈ ਰਿਹਾਨ ਨੇ ਨਾ ਮੇਰਾ ਘਰ ਤੋਂ ਪਾਬੰਦੀ ਲਾਤੀ ਅੱਛਾ 3 ਮਹੀਨੇ ਉਹਨਾਂ ਨੂੰ ਘਰ ਨਾ ਵੜਨ ਦਿੱਤਾ ਓਏ ਹੋਏ ਹੋਏ ਬੜੀਆਂ ਮੁਸ਼ਕਲਾਂ ਹੁੰਦੀਆਂ ਬੜੀ ਮੁਸ਼ਕਲ ਹੋਈ ਜਨਾਬ ਅੱਲਾ ਜਨਤਾ ਹੀ ਘਰ ਕਰੇ ਫਿਰ ਮੇਰੀ ਵਾਲਦਾ ਉਹਨਾਂ ਦੇ ਮੈਂ ਪੈਰ ਫੜੇ ਹੱਥ ਜੋੜੇ ਮਾਂ ਜੀ ਮੈਂ ਇਹੀ ਕਰਨਾ ਜੇ ਮੈਂ ਇਹੀ ਕਰਨ ਵਾਸਤੇ ਫਨਕਾਰ ਆ ਮਾਂ ਸਾਡੇ ਅੰਦਰ ਇੱਕ ਫਨਕਾਰ ਹੈ ਤੇਰੀ ਮਿਹਰਬਾਨੀ ਤੂੰ ਇਜਾਜ਼ਤ ਮਾਂ ਦੇ ਦੇ ਬਾਕੀ ਇਹ ਵੱਡਾ ਭਰਾ ਵੇ ਇਹ ਵੀ ਕਿਸੇ ਦੌਰ 'ਚ ਮਾਫ਼ ਕਰ ਦੇਗਾ ਅਤੇ ਉਹ ਫਿਰ ਮਾਂ ਮੇਰੀ ਨੇ ਮੈਨੂੰ ਦੁਆ ਦਿੱਤੀ ਅੱਲਾ ਨਾਲ ਜਨਤਾ ਹੀ ਘਰ ਕਰੇ ਅਤੇ ਫਿਰ ਉਹਨਾਂ ਦੀ ਦੁਆ ਦੇ ਨਾਲ ਪੂਰੇ ਪਾਕਿਸਤਾਨ ਫਿਰਿਆ ਜੇ ਦੁਨੀਆ ਵੀ ਫਿਰਾਂਗੇ ਇਨਸ਼ਾਅੱਲਾ ਉਹਨਾਂ ਦੀ ਦੁਆ ਨਾਲ ਕਿਉਂ ਨਹੀਂ ਕਿਉਂ ਨਹੀਂ ਇਹ ਤੇ ਇੱਕ ਡਾਇਲੋਗ ਜਾਂ ਕੋਈ ਐਸੀ ਆਈਟਮ ਹੋ ਜਾਂਦੀ ਜਿਹੜੇ ਕਲਿੱਕ ਹੋਈ ਤੇ ਬੰਦਾ ਹਾਂਜੀ ਹਾਂਜੀ ਬਿਲਕੁਲ ਉਹਦੀ ਰਹਿਮਤ ਦਾ ਇਸ਼ਾਰਾ ਹੋਣਾ ਪਤਾ ਹੀ ਨਹੀਂ ਲੱਗਦਾ ਫਿਰ ਬੰਦੇ ਦੀ ਨੂਰ ਦੀ ਰੋਸ਼ਨੀ ਨਹੀਂ ਹੋਣੀ ਮਾਸ਼ਾਅੱਲਾ ਤੁਹਾਡਾ ਬੜਾ ਨਾਮ ਹੈ ਅਲਹਮਦੁਲਿਲਾ ਸ਼ੁਕਰ ਅਲਹਮਦੁਲਿਲਾ ਤੇ ਅੱਛਾ ਜੀ ਤੁਹਾਡੇ ਨਾਲ ਕੀ ਕਿਵੇਂ ਬੀਤੀ ਜੀ ਤੁਸੀਂ ਈਜ਼ੀ ਆ ਗਏ ਜਾਂ ਤੁਹਾਡੇ ਨਾਲ ਵੀ ਕੋਈ ਇੰਜ ਕੁੱਟ ਕਟਾਈਆ ਹੋਇਆ ਨਹੀਂ ਕੁੱਟ ਕਟਾਈਆ ਤਾਂ ਨਹੀਂ ਹੋਇਆ ਈਜ਼ੀ ਤੇ ਕੋਈ ਵੀ ਨਹੀਂ ਇਸ ਫੀਲਡ 'ਚ ਆਇਆ ਕਿਉਂਕਿ ਜਿਹੜਾ ਸਾਡਾ ਮਾਸ਼ਰਾ ਨੇ ਇਸ ਮਾਸ਼ਰੇ 'ਚ ਲੋਕ ਸਮਝਦੇ ਨੇ ਪਤਾ ਨਹੀਂ ਕਿਐਸੀ ਬੁਰੀ ਫੀਲਡ ਹੋਏਗੀ ਇਹ ਸਟੇਜ ਵਾਲੇ ਲੋਕ ਇੰਜ ਹੋਣਗੇ ਇੰਜ ਹੋਣਗੇ ਲੇਕਿਨ ਐਸਾ ਕੋਈ ਨਹੀਂ ਹੈਗਾ ਮੈਂ ਕਦਮ ਰੱਖਿਆ ਤਾਂ ਪਤਾ ਲੱਗਿਆ ਇਸ ਗੱਲ ਦਾ ਅਤੇ ਮੁਸ਼ਕਲ ਬੜੀ ਪੈਦਾ ਹੋਈ ਮੈਨੂੰ ਸ਼ੌਕ ਸੀ ਅੱਛਾ ਮੈਂ ਦਿਨ ਦੇ ਟਾਈਮ ਸ਼ੀਸ਼ੇ ਦਾ ਕੰਮ ਕਰਨਾ ਸਾਂ ਅੱਛਾ ਉੱਥੇ ਡਿਊਟੀ ਦੇ ਕੇ ਅਤੇ ਰਾਤ ਨੂੰ ਫਿਰ ਮੈਂ ਘਰ ਜਾਣਾ 8-9 ਨਾਲ ਨਹਾ ਧੋ ਕੇ ਫਰੈਸ਼ ਹੋ ਕੇ ਅਤੇ ਫਿਰ ਮੈਂ ਥੀਏਟਰ ਵਾਲੇ 'ਤੇ ਲੋਕ ਕਰਨਾ ਫਿਰ ਮੈਂ ਥੀਏਟਰ ਆ ਜਾਣਾ ਅੱਛਾ ਤੇ ਘਰੋਂ ਇਜਾਜ਼ਤ ਨਹੀਂ ਹੈਗੀ ਅੱਛਾ ਕੋਈ ਵੀ ਨਹੀਂ ਮੰਨਦੇ ਕਹਿੰਦੇ ਛੱਡ ਤੂੰ ਕਿਹੜੇ ਕੰਮ 'ਚ ਪੈ ਹਾਂ ਜੀ ਇਸ ਕੰਮ ਨੂੰ ਬੜਾ ਗਲਤ ਜਿਹਾ ਕਿਹਾ ਜਾਂਦਾ ਹੈ ਰਿਸ਼ਤੇਦਾਰ ਵੀ ਨਾਰਾਜ਼ ਹੋ ਗਏ ਮੇਰੇ ਚਾਚੇ ਵੀ ਨਾਰਾਜ਼ ਹੋ ਗਏ ਮੇਰੇ ਮਾਮੇ ਵੀ ਨਾਰਾਜ਼ ਹੋ ਗਏ ਉਹਨਾਂ ਕਿਹਾ ਕਿਹੜੇ ਕੰਮ 'ਚ ਮੁੰਡਾ ਪਾਤਾ ਹੈ ਤੁਸੀਂ ਆਪਣਾ ਘਰ ਦੇ ਕਹਿਣ ਉਹਦਾ ਸ਼ੌਕ ਹੈ ਉਹ ਨਹੀਂ ਮੁੜ ਰਿਹਾ ਵਕਤ ਗੁਜ਼ਰਦਾ ਗਿਆ 4 ਸਾਲ ਇੰਜ ਹੀ ਲੰਘ ਗਏ 4 ਸਾਲ ਦੇ ਵਿੱਚ ਮੈਨੂੰ ਬੜੀ ਨਸੀਹਤ ਹਾਸਿਲ ਹੋਈ ਐਸਾ ਵੀ ਬਾਜ਼ਗਾਤ ਹੋਣਾ ਕਿ ਸਰਦੀਆਂ ਦੇ ਰਾਤਾਂ ਬਾਹਰ ਕੱਕਰ ਪੈ ਰਿਹਾ ਓਹੋ ਅਤੇ ਮੈਂ ਦਰਵਾਜ਼ਾ ਖਟਖਟਾ ਰਿਹਾ ਤੇ ਕੋਈ ਨਹੀਂ ਖੋਲ ਰਿਹਾ ਹਾਏ ਹਾਏ ਕੈਸੀ ਗੱਲ ਹੈ ਅੱਲਾ ਜ਼ਿੰਦਗੀ ਔਰ ਸਿਹਤ ਤੰਦਰੁਸਤੀ ਦੇਵੇ ਮੇਰੀ ਵਾਲਦਾ ਨੂੰ ਮੇਰੇ ਵਾਲਦ ਨੂੰ ਮੇਰੀ ਵਾਲਦਾ ਨੇ ਉੱਠ ਕੇ ਦਰਵਾਜ਼ਾ ਖੋਲ੍ਹਣਾ ਚਾਹੇ ਮੈਂ ਅੱਧਾ ਘੰਟਾ ਬਾਹਰ ਦਰਵਾਜ਼ੇ 'ਚ ਬਾਹਰ ਖਲੋਤਾ ਵਾਂ ਚਾਹੇ ਪੌਣਾ ਘੰਟਾ ਖਲੋਤਾ ਚਾਹੇ ਘੰਟਾ ਵੀ ਲੰਘ ਗਿਆ ਮੈਂ ਇੱਕ ਦਫ਼ਾ ਦਰਵਾਜ਼ਾ ਖਟਖਟਾਉਣਾ ਉਸ ਤੋਂ ਬਾਅਦ 15 ਕੁ ਮਿੰਟ ਸਟੇਅ ਕਰਨਾ ਇਸ ਲਈ ਕਿ ਮੇਰੇ ਵਾਲਦਾ ਨੂੰ ਜੋੜਾਂ ਦੀਆਂ ਦਰਦਾਂ ਨੇ ਅਤੇ ਉਹ ਬਾਜ਼ਗਾ ਸਰਦੀਆਂ 'ਚ ਉੱਠਣ ਲੱਗਿਆ ਬੜੀ ਪਰੇਸ਼ਾਨੀ ਹੁੰਦੀ ਹੈ ਅਤੇ ਫਿਰ ਇਸ ਕਰਕੇ ਮੈਂ ਅੱਧਾ ਅੱਧਾ ਘੰਟਾ ਵੀ ਖਲੋਤਾ ਰਹਿਣਾ ਘੰਟਾ ਵੀ ਖਲੋਤਾ ਰਹਿਣਾ ਫਿਰ ਮੇਰੀ ਵਾਲਦਾ ਨੇ ਆ ਕੇ ਬੂਹਾ ਖੋਲ੍ਹਣਾ ਮੈਂ ਅੰਦਰ ਜਾਣਾ ਅਤੇ ਮੈਂ ਉਹਨਾਂ ਨੂੰ ਕਹਿਣਾ ਜੇ ਤੁਸੀਂ ਦੂਸਰੇ ਨਹੀਂ ਉੱਠਦੇ ਤੁਸੀਂ ਕਿਉਂ ਉੱਠਦੇ ਉਹ ਕਹਿੰਦੇ ਨੇ ਕਿ ਉਹ ਜਾਗਦੇ ਹੁੰਦੇ ਨੇ ਜਾਣ ਕੇ ਨਹੀਂ ਉੱਠਦੇ ਉਹ ਤੈਨੂੰ ਇਸ ਕੰਮ ਤੋਂ ਛਡਾਉਣਾ ਚਾਹ ਰਹੇ ਨੇ ਕਿ ਇਹਨੂੰ ਨਸੀਹਤ ਹੋਵੇ ਮੈਂ ਨਹੀਂ ਜਾਣਾ ਰਾਤ ਨੂੰ ਸਾਰਿਆਂ ਦੀ ਨੀਂਦ ਖਰਾਬ ਕਰਨਾ ਗੱਲ ਤਾਂ ਉਹਨਾਂ ਦੀ ਸਹੀ ਸੀ ਕਿ ਉਹਨਾਂ ਦੀ ਨੀਂਦ ਖਰਾਬ ਤੁਹਾਡਾ ਜਿਹੜਾ ਅੰਦਰ ਦਾ ਫਨ ਸੀ ਉਹ ਨਹੀਂ ਮੇਰਾ ਫਨਕਾਰ ਮੈਨੂੰ ਟਿਕਟ ਨਹੀਂ ਦੇ ਰਿਹਾ ਹਾਂਜੀ ਜੀ ਬਿਲਕੁਲ 4 ਸਾਲ ਦੇ ਅਰਸੇ ਬਾਅਦ ਮੇਰੀ ਵਾਲਦਾ ਮੇਰੇ ਵਾਲਦ ਨੇ ਮੈਨੂੰ ਬਿਠਾਇਆ ਉਹਨਾਂ ਕਿਹਾ ਤੂੰ ਨਹੀਂ ਮੁੜਨਾ ਮੈਂ ਕਿਹਾ ਜੀ ਮੈਂ ਨਹੀਂ ਮੁੜਨਾ ਮੇਰਾ ਸ਼ੌਕ ਹੈ ਉਹਨਾਂ ਫਿਰ ਇਜਾਜ਼ਤ ਦਿੱਤੀ 4 ਸਾਲ ਮੇਰਾ ਕਿਸੇ ਨੇ ਕੰਧ ਦੇ ਉੱਤੇ ਦੀਵਾਰ ਦੇ ਉੱਪਰ ਨਾਮ ਹੀ ਨਹੀਂ ਸੀ ਲਿਖਿਆ 4 ਸਾਲ ਦੇ ਅਰਸੇ ਜਦੋਂ ਮੈਨੂੰ ਪਹਿਲੀ ਦਫ਼ਾ ਮੈਨੂੰ ਇਜਾਜ਼ਤ ਹੋਈ ਕਰੋ ਕਿ ਮੇਰੀ ਵਾਲਦਾ ਨੇ ਕਿਹਾ ਚਲੋ ਠੀਕ ਹੈ ਤੇਰਾ ਸ਼ੌਕ ਹੈ ਤਾਂ ਫਿਰ ਤੂੰ ਕਰ ਅਤੇ ਅਗਲੇ ਹੀ ਡਰਾਮੇ 'ਚ ਮੈਨੂੰ ਪੈਸੇ ਵੀ ਮਿਲੇ ਨੇ ਵਾਹ ਜੀ ਵਾਹ ਅਤੇ ਇੱਕ ਉਹਦੇ ਉੱਤੇ ਦੀਵਾਰ 'ਤੇ ਵੀ ਨਾਂ ਲਿਖੀ ਗਈ ਅਤੇ ਮੇਰੀ ਫੋਟੋ ਵੀ ਲੱਗੀ ਨਿੱਕੀ ਜਿਹੀ ਵਿੱਚ ਮਾਸ਼ਾਅੱਲਾ ਅਤੇ ਮੈਨੂੰ 1500 ਰੁਪਇਆ ਮੈਨੂੰ ਅੱਜ ਵੀ ਯਾਦ ਹੈ ਪ੍ਰੋਡਿਊਸਰ ਨੇ 100-100 ਵਾਲੇ ਵੱਡੇ ਨੋਟ ਹੁੰਦੇ ਸਨ ਐਡੇ ਐਡੇ ਵੱਡੇ ਉਹਦਾ ਨੋਟ ਚੱਲਦੇ ਸੀ ਲਾਰਾ ਉਹਨਾਂ ਮੈਨੂੰ ਇੰਜ ਕਰਕੇ ਨਾ ਗਿਣ ਕੇ 1500 ਰੁਪਇਆ ਉਸ ਟਾਈਮ ਦਿੱਤਾ ਹੈ ਅਤੇ ਕਹਿੰਦੇ ਅੱਲਾ ਫੜ ਲੈ ਜੇਬ 'ਚ ਪਾ ਲੈ ਅਤੇ ਮੈਂ ਜੇਬ 'ਚ ਪਾ ਲੈਣੇ ਪਹਿਲਾ ਸ਼ੋ ਲੰਘ ਗਿਆ 2 ਸ਼ੋ ਸੀ ਜੁੰਮੇ ਦਾ ਦਿਨ ਸੀ ਅਤੇ ਮੈਂ ਪੈਸੇ ਜੇਬ 'ਚ ਪਾ ਕੇ ਸੋਚੀ ਜਾ ਰਿਹਾ ਕਿ ਕਿਹਦੇ ਪੈਸੇ ਮੈਨੂੰ ਫੜਾ ਗਏ ਇੰਜ ਮੈਂ ਫਿਰ ਰਿਹਾ ਅਤੇ ਦੂਸਰਾ ਸ਼ੋ ਸ਼ੁਰੂ ਹੋਇਆ ਅਤੇ ਮੇਰੇ ਫਿਰ ਸਾਹਮਣੇ ਆ ਗਿਆ ਪ੍ਰੋਡਿਊਸਰ ਮੈਂ ਕਿਹਾ ਸਾਰਾ ਪੈਸੇ ਤੁਸੀਂ ਕਿਹਦੇ ਪੈਸੇ ਨੇ ਅਨੋਖਾ ਜਿਹਾ ਕੰਮ ਲੱਗਾ ਮੈਂ ਕਿਹਾ ਮੈਂ ਕਿਹਨੂੰ ਦੇਣੇ ਨੇ ਕਿਤੇ ਤੁਸੀਂ ਮੈਨੂੰ ਪੈਸੇ ਫੜਾ ਕੇ ਦੇਵੋਗੇ ਕਿਉਂਕਿ 4 ਸਾਲ ਅਰਸਾ ਲੰਘ ਗਿਆ ਸੀ ਮਿਲਦੇ ਨਹੀਂ ਹੈ ਨਾ ਪਤਾ ਸੀ ਕਿ ਮਿਲਣੇ ਨੇ ਜ਼ਿਹਨ 'ਚ ਵੀ ਨਹੀਂ ਹੈਗਾ ਉਹਨਾਂ ਕਿਹਾ ਇਹ ਤੇਰੇ ਨੇ ਤੁੰਬਾ ਸਿੰਘ ਜੀ ਇਹ ਲਫ਼ਜ਼ ਉਹਨਾਂ ਦੇ ਕਹਿਣ ਦੀ ਦੇਰ ਸੀ ਅਤੇ ਮੇਰੇ ਹੱਥ 'ਚ ਜਿਹੜੇ 1500 ਰੁਪਏ 100-100 ਦੇ 15 ਨੋਟ ਸੀ ਨਾ ਤਾਂ ਉਹ ਮੇਰੇ ਅਥਰੋਂ ਨਾਲ ਭਿੱਜ ਗਏ ਸਨ ਕਿ ਯਾਰ ਪੈਸੇ ਵੀ ਮਿਲਦੇ ਨੇ ਇਸ ਕੰਮ 'ਚੋਂ ਇਹ ਨਹੀਂ ਸੀ ਪਤਾ ਨਹੀਂ ਸੀ ਹੈਗਾ ਮੈਂ ਕਿਹਾ ਸਾਡੇ ਸਾਹਮਣੇ ਵੱਡਿਆਂ ਨੂੰ ਮਿਲ ਰਹੇ ਲੇਕਿਨ ਸਾਨੂੰ ਇਹ ਨਹੀਂ ਸੀ ਪਤਾ ਕਿ ਸਾਨੂੰ ਵੀ ਮਿਲਣੇ ਜਾਂ ਸਾਨੂੰ ਵੀ ਮਿਲਣਗੇ ਸਾਡਾ ਤਾਂ ਸਫ਼ਰ ਨਹੀਂ ਉਹ ਤਾਂ ਕੰਮ ਕਰ ਰਹੇ ਨੇ ਸਟਾਰ ਲੋਕ ਸਨ ਸਭ
ਬਿਲਕੁਲ ਤੇ ਸਭ ਨੂੰ ਮਿਲ ਰਹੇ ਨੇ ਲੇਕਿਨ ਮੈਨੂੰ ਨਹੀਂ ਲਮਚੇ ਕਿ ਮੈਂ ਸਾਨੂੰ ਵੀ ਮਿਲਣਗੇ ਤੇ ਬਸ ਫਿਰ ਤੁਹਾਡੇ ਸਾਹਮਣੇ ਵੀ ਅੱਜ ਉਹ ਵੀ ਕੈਸੀ ਗੱਲ ਹੈ ਬੜੀ ਇੱਕ ਮਜ਼ੇਦਾਰ ਦੀ ਗੱਲ ਬਿਲਕੁਲ ਸਹੀ ਕਹਿ ਰਹੇ ਨੇ ਕਿ ਪੈਸੇ ਮਿਲਣ ਨਾਲ ਜਿਵੇਂ ਮੇਰਾ ਵੀ ਜਦੋਂ ਸਟਾਰਟ ਸੀ ਨਾ ਘਰੋਂ ਤੇ ਮਤਲਬ ਫਨਕਾਰ ਬਣਨ ਗਏ ਅਸੀਂ ਤੇ ਸੌਣ ਵਾਸਤੇ ਕੋਈ ਜਗ੍ਹਾ ਨਹੀਂ ਸੀ ਹੈਗੀ ਕਦੀ ਦਾਤਾ ਦਰਬਾਰ ਸੌਣਾ ਕਰਨਾ ਕਦੀ ਜਨਾਹ ਪਾਰਕ ਸੌਣਾ ਕਰਨਾ ਕਦੀ ਕਿਸੇ ਪਾਰਕ 'ਚ ਸੌਣਾ ਕਰਨਾ ਅਤੇ ਮਹੀਨਾ ਪੂਰਾ ਨਾ ਅਲਹਮਰਾ ਦੇ ਅੰਦਰ ਇੰਟਰ ਨਹੀਂ ਹੋ ਸਕੇ ਜਿਹੜਾ ਗ੍ਰੀਨ ਰੂਮ ਹੁੰਦਾ ਅਤੇ ਮੈਂ ਇੱਕ ਦਿਨ ਖਲੋਤਾ ਰੋਣਾ ਸ਼ੁਰੂ ਕਰ ਦਿੱਤਾ ਅਤੇ ਇੱਕ ਬੰਦੇ ਨੇ ਮੈਨੂੰ ਲੰਘਦਿਆਂ ਵੇਖਿਆ ਰੋਂਦਿਆਂ ਵੇਖਿਆ ਅਤੇ ਮੈਨੂੰ ਗੱਲ ਉਰੇ ਆ ਯਾਰ ਕਦੋਂ ਰੋਂਦੇ ਆ ਹੁਣ ਮੈਂ ਕਿਹਾ ਮੈਂ ਮਹੀਨਾ ਹੋ ਗਿਆ ਇੱਥੇ ਆਉਂਦਿਆਂ ਇਸੇ ਜਗ੍ਹਾ 'ਤੇ ਖਲੋਣਾ ਮੈਂ ਅੰਦਰ ਹੀ ਨਹੀਂ ਜਾ ਸਕਦਾ ਤੁੰਬਾ ਸਿੰਘ ਜੀ ਉਹਨੇ ਮੇਰਾ ਹੱਥ ਫੜਿਆ ਨਹੀਂ ਪਹਿਲਾਂ ਉਹਨੇ ਮੈਨੂੰ ਆਖਿਆ ਤੈਨੂੰ ਆਉਂਦਾ ਕੀ ਹੈ ਮੈਂ ਉਹਨੂੰ ਡਾਇਲੋਗ ਸੁਣਾਏ ਤਕਰੀਬਨ 6-7 ਫਨਕਾਰਾਂ ਦੀ ਪੈਰੋਡੀ ਸੁਣਾਈ ਅਮਜਦ ਖਾਨ ਸਾਹਿਬ ਇੰਡੀਆ ਵਾਲੇ ਗੱਬਰ ਸਿੰਘ ਮੁਸਤਫਾ ਕੁਰੇਸ਼ੀ ਸਾਹਿਬ ਇਕਬਾਲ ਹਸਨ ਸਾਹਿਬ ਸ਼ਾਹਰੁਖ ਖਾਨ ਨਾਨਾ ਪਾਟੀਕਰ ਇਹਨਾਂ ਦੀ ਮੈਂ ਪੈਰੋਡੀ ਸੁਣਾਈ ਅਤੇ ਉਹ ਬੰਦੇ ਨੇ ਮੈਨੂੰ ਆਖਿਆ ਇਹਨਾਂ 'ਤੇ ਮੈਨੂੰ ਨਹੀਂ ਆਉਂਦਾ ਜਿੰਨਾ ਤੂੰ ਸੁਣਾ ਦਿੱਤਾ ਉਹਨੇ ਮੇਰਾ ਹੱਥ ਫੜਿਆ ਅਤੇ ਮੈਨੂੰ ਅੰਦਰ ਲੈ ਗਿਆ ਅੰਦਰ ਜਾ ਕੇ ਉਹਨੇ ਅਰਫਾਨ ਖੋਸਟ ਸਾਹਿਬ ਡਾਇਰੈਕਸ਼ਨ ਦੇ ਰਹੇ ਸਨ ਰਹਿਸਲ ਹੋ ਰਹੀ ਸੀ ਅਤੇ ਉਹਨਾਂ ਮੈਨੂੰ ਆਖਿਆ ਉਹ ਅਸਿਸਟੈਂਟ ਡਾਇਰੈਕਟਰ ਹੀ ਉਹਦੇ ਕੋਲ ਗੱਲ ਕਰ ਮੈਂ ਭਾਈਜਾਨ ਮੈਨੂੰ ਡਰਾਮੇ ਕੰਮ ਕਰਨ ਦਾ ਸ਼ੌਕ ਹੈ ਉਹਨੇ ਆਖਿਆ ਇਸ ਡਰਾਮੇ 'ਚ ਇੱਕ ਕਵਾਲੀ ਹੈਗੀ ਉਹਦੇ 'ਚ ਤਾਲੀ ਮਾਰਨ ਪੈਣਾ ਮਗਰ ਪਹਿਲਾਂ ਪ੍ਰੋਡਿਊਸਰ ਕੋਲੋਂ ਜਾ ਕੇ ਪੁੱਛ ਪ੍ਰੋਡਿਊਸਰ ਸਨ ਜ਼ੁਬੈਰ ਜੱਬੀ ਸਾਹਿਬ ਵੱਡਾ ਨਾਮ ਅਤੇ ਮੈਂ ਕਿਹਾ ਕੌਣ ਨੇ ਉਹ ਉਹਨੇ ਆਖਿਆ ਉਹ ਸਾਹਮਣੇ ਖੜੇ ਨੇ ਮੈਂ ਉਹਨਾਂ ਕੋਲ ਗਿਆ ਮੈਂ ਕਿਹਾ ਸਰ ਮੈਨੂੰ ਡਰਾਮੇ 'ਚ ਕੰਮ ਕਰਨ ਦਾ ਸ਼ੌਕ ਹੈ ਅਤੇ ਡਰਾਮੇ ਦੇ ਵਿੱਚ ਇੱਕ ਕਵਾਲੀ ਦਾ ਸੀਨ ਹੈ ਮੈਂ ਤਾਲੀ ਮਾਰਨ ਬਹਿ ਜਾਂਗਾ ਮਿਹਰਬਾਨੀ ਮੈਨੂੰ ਭਾ ਦਿਓ ਅਤੇ ਉਹਨਾਂ ਕਿਹਾ ਪੈਸੇ ਨਹੀਂ ਉਹ ਮਿਲਣੇ ਮੈਨੂੰ ਅੱਜ ਵੀ ਉਹਨਾਂ ਦੀ ਵੈਰੀਏਸ਼ਨ ਯਾਦ ਹੈ ਕਿ ਉਹਨਾਂ ਨੇ ਇੱਕ ਖਵਾਜਾ ਇੰਟਸਨ 'ਚ ਰੋਲ ਕੀਤਾ ਸੀ ਦਮਾਜੀ ਅਤੇ ਉਹਦੇ 'ਚ ਉਹ ਨਾ ਮੰਮੀ ਡੈਡੀ ਬਣੇ ਸਨ ਜਿਹਨੂੰ ਮਤਲਬ ਤੁਸੀਂ ਜਿਹੜਾ ਵੀ ਕਹਿੰਦੇ ਹੋ ਉਹਨਾਂ ਦੇ ਇੱਕ ਰੂਟ ਐਪ ਉਹ ਰੋਲ ਉਹਨਾਂ ਦੇ ਅੰਦਰ ਸਮਾ ਗਿਆ ਸੀ 6-foot ਕੱਦ ਸੀ ਉਹਨਾਂ ਦਾ ਅਤੇ ਉਹਨਾਂ ਨੇ ਮੈਨੂੰ ਆਖਿਆ ਪੈਸੇ ਨਹੀਂ ਮਿਲਣੇ ਮੈਨੂੰ ਉਦੋਂ ਪਤਾ ਲੱਗਾ ਸੀ ਕਿ ਡਰਾਮਾ ਕਰਨ ਵਾਲੇ ਨੂੰ ਪੈਸੇ ਮਿਲਦੇ ਨੇ ਇਹ ਪਤਾ ਨਹੀਂ ਸੀ ਕਿ ਵਸੀਮ ਅਬਾਸ ਫਰਦੋਸ ਜਮਾਲ ਸਾਹਿਬ ਜਿੰਨੇ ਵੀ ਨੇ ਇਹ ਪੈਸੇ ਲੈ ਕੇ ਕੰਮ ਕਰਦੇ ਨੇ ਇਹ ਇੰਝ ਸੀ ਕਿ ਜਿਵੇਂ ਦਫ਼ਤਰਾਂ 'ਚ ਜੋਬ ਹੁੰਦੀ ਹੈ ਅਤੇ ਆਪਣੀ ਜੋਬ 'ਤੇ ਆਉਂਦੇ ਨੇ ਸਹੀ ਵੇਖ ਲਓ ਜੀ ਗੱਲ ਹੈ ਵੇਖ ਬਹੁਤ ਗੱਲ ਤੋਂ ਤੁਹਾਡੀ ਤੋਂ ਇੱਕ ਮੈਨੂੰ ਕਿ ਜਿਸ ਟਾਈਮ ਮਾਜ਼ਰਤ ਨਾਲ ਜਿਸ ਟਾਈਮ ਫਨਕਾਰ ਸਟਰਗਲ 'ਚ ਹੁੰਦਾ ਉਦੋਂ ਇਹਦੇ ਸਾਰੇ ਖਿਲਾਫ਼ ਹੁੰਦੇ ਨੇ ਕੋਈ ਵੀ ਨਹੀਂ ਜਾਂਦਾ ਤੇ ਜਦੋਂ ਜਨਾਬ ਕੋਈ ਥੋੜਾ ਜਿਹਾ ਨਾਮ ਮਾਲਕ ਕਰ ਦਿੰਦਾ ਉਹਦਾ ਨਾਮ ਬਣਾ ਦਿੰਦਾ ਤੇ ਫਿਰ ਬੜੇ ਜਿਹੇ ਰਿਸ਼ਤੇਦਾਰ ਜਾਗ ਪੈਂਦੇ ਕਿ ਜੀ ਇਹ ਸਾਡਾ ਤਲਕ ਆਲਾ ਰਿਸ਼ਤੇਦਾਰ ਹੈ ਸਾਡਾ ਫਿਰ ਆਖਣਗੇ ਉਹ ਭਾਜੀ ਆਓ ਤੁਹਾਨੂੰ ਮੈਂ ਬੁਲਾ ਕੇ ਉਹਨਾਂ ਵੇਖੋ ਖਾਸ ਫੀਲਡ ਦੇ ਇਹ ਤੇ ਰੀਤ ਹੀ ਹੈ ਹਰ ਫੀਲਡ ਦੀ ਤੇ ਨਹੀਂ ਮੈਂ ਕਹਿ ਸਕਦਾ ਮੈਂ ਆਪਣੀ ਫੀਲਡ ਦੀ ਕਹਿ ਸਕਦਾ ਕਿ ਇੱਥੇ ਚੜ੍ਹਦੇ ਸੂਰਜ ਨੂੰ ਸਲਾਮ ਕਰਦੇ ਹਾਂ ਲਕੀਰ ਤੇ ਫਕੀਰ ਨੇ ਲੋਕ ਲਕੀਰ ਤੇ ਫਕੀਰ ਨੇ ਇਸ ਤਰ੍ਹਾਂ ਭਾਵੇਂ ਕੰਮ ਉਸ ਨਾਲ ਕੋਈ ਜੂਨੀਅਰ ਅੱਛਾ ਕਰ ਜਾਏ ਲੇਕਿਨ ਉਹਨੇ ਆਖਣਾ ਇਹ ਲੰਮੀ ਐਂਟਰੀ ਜਿਹੜੀ ਹੈ ਨਾ ਇਹ ਫਲਾਣੇ ਆਰਟਿਸਟ ਨੂੰ ਦਿਓ ਜੂਨੀਅਰ ਭਾਵੇਂ ਉਸ ਤੋਂ ਸਟਰਗਲੀ ਅੱਛਾ ਕੰਮ ਕਰ ਜਾਵੇ ਕੀ ਗੱਲ ਉਹਦੇ ਸਟਾਰ ਬਣਨ 'ਚ ਵੀ ਉਹਦਾ ਬੜਾ ਅਰਸਾ ਹੁੰਦਾ ਬੜੀ ਜ਼ਿੰਦਗੀ ਦੇ ਹਸੀਨ ਲਮਹਾਤ ਉਹਦੇ ਸ਼ਾਮਿਲ ਹੁੰਦੇ ਨੇ ਜਿਹੜੇ ਉਹਨੇ ਜ਼ਾਇਆ ਕੀਤੇ ਹੁੰਦੇ ਨੇ ਸਟਾਰ ਬਣਨ ਵਾਸਤੇ ਉਹਨੇ ਬੜੀਆਂ ਬੜੀਆਂ ਕੁਰਬਾਨੀਆਂ ਦਿੱਤੀਆਂ ਹੁੰਦੀਆਂ ਨੇ ਉਹਦਾ ਵੀ ਹੱਕ ਹੁੰਦਾ ਉਸ ਟਾਈਮ ਕਰਨ ਦਾ ਕਿਉਂਕਿ ਉਹ ਵਕਤ ਦਾ ਸਟਾਰ ਹੈ ਵਕਤ ਦੀ ਸਟਾਰ ਦੀ ਅਸੀਂ ਇੱਜ਼ਤ ਨਹੀਂ ਕਰਾਂਗੇ ਤੇ ਸਾਡੀ ਵੀ ਕਿਸੇ ਨਹੀਂ ਕਰਨੀ ਕੌਣ ਦਾ ਸਾਨੂੰ ਨਹੀਂ ਪਤਾ ਲੇਕਿਨ ਸਾਡੀ ਵੀ ਕੋਈ ਨਹੀਂ ਕਰੇਗਾ ਤੁੰਬਾ ਸਿੰਘ ਜੀ ਸਟਾਰ ਬਣਨਾ ਨਾ ਐਵੇਂ ਨਹੀਂ ਜਾਂਦਾ ਬੜਾ ਹੀ ਕੁਝ ਬੰਦਾ ਕੁਰਬਾਨ ਕਰਕੇ ਉਹ ਸ਼ਾਇਰ ਨੇ ਨਹੀਂ ਕਿਹਾ ਕਿ ਇਕੱਲਾ ਹੋਵੇ ਤੇ ਦੁੱਖਾਂ ਦੇ ਖੋਲੇ ਗੁੰਜਲ ਮਹਿਫਿਲ ਹੋਵੇ ਤੇ ਬਾਗੋ ਬਹਾਰ ਬਣਦਾ ਝੂਠ ਸੱਚ ਦਾ ਹੋਵੇ ਜਿੱਥੇ ਮਾਰਕਾ ਉੱਥੇ ਤੇਜ਼ ਧਾਰ ਦੀ ਤਲਵਾਰ ਬਣਦਾ ਤੇ ਇਕੱਲੇ ਹੁਸਨ ਦਾ ਨਾਂ ਨਹੀਂ ਫਨਨਾਜ਼ਿਸ਼ ਰਤ ਜਿਗਰ ਦੀ ਦਈਏ ਤਾਂ ਸ਼ਾਹਕਾਰ ਬਣਦਾ ਤੇ ਦਾਨ ਦਈਏ ਜੇ ਲੱਖਾਂ ਜਗਰਾਤਿਆਂ ਦਾ ਤਦ ਜਾ ਕੇ ਇੱਕ ਫਨਕਾਰ ਬਣਦਾ ਬਿਲਕੁਲ ਮੈਂ ਤੁਹਾਨੂੰ ਆਪਣੀ ਗੱਲ ਇੱਕ ਸੁਣਾ ਲੱਗਾ ਵਾਂ ਫਨਕਾਰ ਦੀ ਸਟਰਗਲ ਦੀ ਵੱਡਿਆਂ ਪਤਾ ਨਹੀਂ ਕਿੰਨੀਆਂ ਕਿੰਨੀਆਂ ਸਟਰਗਲਾਂ ਕੀਤੀਆਂ ਮੈਨੂੰ ਆਪਣੇ ਤੇ ਹੱਡ ਬੀਤੀ ਯਾਦ ਹੈ ਕਿ ਮੇਰੀ ਬੇਟੀ ਪੈਦਾ ਹੋਈ ਪਹਿਲੀ ਬੇਟੀ ਡੇਢ ਦਿਨ ਦੀ ਹੋਈ ਹੈ ਜਦੋਂ ਅਤੇ ਫੌਤ ਹੋ ਗਏ ਨੇ ਅਤੇ ਮੈਂ ਜਨਾਜ਼ਾ ਪੜ੍ਹ ਗਿਆ ਨਾ ਉਹਦਾ ਅਤੇ ਹੁਣ ਘਰ ਬੈਠਾ ਵਾਂ ਅਤੇ ਮਹਿਮਾਨ ਵੀ ਬੈਠੇ ਅਤੇ ਮੈਂ ਬੋਰ ਹੋ ਗਿਆ ਅਤੇ ਮੈਂ ਕਿਹਾ ਯਾਰ ਹੁਣ ਮੈਂ ਕੀ ਕਰਾਂ ਯਾਰ ਉੱਥੇ ਸ਼ੋਅ ਵੀ ਫਸਿਆ ਮੇਰੇ ਦਿਮਾਗ ਵੀ ਫਸਿਆ ਅਤੇ ਮੈਂ ਮੇਨ ਟਾਈਟਲ ਰੋਲ 'ਚ ਕਰ ਰਿਹਾ ਸ਼ਬਸਤਾਨ ਥੀਏਟਰ ਇੱਕ ਸਾਡੇ ਸ਼ਹਿਰ 'ਚ ਹੁੰਦਾ ਸੀ ਮੈਂ ਉਹਦੇ 'ਤੇ ਮੇਨ ਕਰੈਕਟਰ ਕਰ ਰਿਹਾ ਅਤੇ ਉਧਰੋਂ ਬੇਟੀ ਨੂੰ ਦਫਨਾ ਕੇ ਆਏ ਹਾਂ ਅਤੇ 2-4 ਘੰਟੇ ਘਰ ਬੈਠਾ ਮੈਂ ਅਤੇ ਮੈਨੂੰ ਫੋਨ ਆਇਆ ਮੈਂ ਕਿਹਾ ਯਾਰ ਇਹ ਮਾਮਲਾ ਹੋਇਆ ਅਤੇ ਮੈਂ ਨਹੀਂ ਆਉਣਾ ਫਿਰ ਘੰਟਾ ਕੁ ਗੁਜ਼ਰਿਆ ਤਾਂ ਸ਼ੋਅ 'ਚ ਟਾਈਮ ਹੈ ਸੀ ਮੇਰੇ ਦੇਹ 'ਚ ਆਇਆ ਮੈਂ ਕਿਹਾ ਯਾਰ ਪਤਾ ਨਹੀਂ ਮੇਰੇ ਜਾਣ ਨਾਲ ਉਹਨਾਂ ਦਾ ਮਸਲਾ ਕਿੰਨਾ ਕੁ ਡਿਸਟਰਬ ਹੋ ਜਾਣਾ ਕੰਮ 'ਤੇ ਉਹ ਜਿਹੜਾ ਹੋ ਗਿਆ
मैं इन्ना पता कि मैं अपनी बेटी दफना के रात में शो किया है। यह गल मैं किसी ने भी नहीं की। अब मैं फर्स्ट टाइम मीडिया के सामने बह के गल कर रहा। अज तो पहले मैं किसी ने जिक्र भी नहीं किया। ऐसा दोस्त है बाबा ने शायद किया, लेकिन ना मीडिया दोस्त है ना बाहर के दोस्त, मैं कभी जिक्र नहीं इस गल का किया। आ गल हो रही थी शिवा जी की, उन्होंने सुनाई तो मेरा दिल किया कि मैं इस गल अज बाहर लिया कि फनकार बनने वास्ते कुर्बानी देनी ही पैंदी। और फनकार बनने वास्ते फनकार दे लफ्ज़ दी जरा डेफिनेशन वेखो। हर बंदा हुण फनकार बनन टुरिया है। मान सिंह तूबा सिंह जी हर बंदा फनकार बनन टुरिया है। पहलों कहिंदे हन इट पुट्टो ते फनकार निकल आउंदा है, अजकल ते इट दे उत्ते बैठे ने। बिल्कुल इस तरह जुगता नु सारे अपना समझ लेना कि फनकार है। ओ जुगता नहीं दिया फनकार ने याद कर लिया ने, आगे स्टेज ते कर लिया समझदे ने पता इहदे नाल फनकारी है ते असीं सारा कुछ कर लैणे। जितना आए ने करो जितना नहीं। जो डायरेक्टर ने कहा ना मेरा लिखा हुआ बोलना है, ये पहले बोलना जे तो फिर अगे किसी अपने को करके बहाने की कोशिश करनी। पहले ये तो बोलो जो वो चाह रहे हैं, जिन्हें दिन रात अपनी नींद हराम करके जगराते कट के वो लफज लिखे ने, लफज भाई लफज उन्होंने मोती परोए ने, पहले वो तो करने की कोशिश करो। तुम करो जो जुगता याद करके आ गए, पहले वो करन लग पे हो। उन्हें भी बंदे ने अपने रात जाके और स्क्रिप्ट लिखी लाइना लिखिया ने, उन्हें अपने जिगर का खून दिता है रात जाके, तो अगर वो लाइन लिखी तुम अदाया नहीं ना करोगे तो वो कतल हो जाएगा। कितनी तकलीफ है, मर जाएगा। ऐसी दो बंदे तेरे सामने बैठे हैं, साढ़े शहर के डायरेक्टर अल्लाह उन्होंने तंदुरुस्ती दे, बाबा शाहिद इजाज़ साहब का दो ने एक ड्रामा किया, असी दोवे ने दहशतगर्द का रोल किया। अलहमदुल्ला गुजरवाले के असी ही दो करैक्टर हाँ। मालक की रहमत है कि बड़े मुश्किल मुश्किल रोल सानू दोवे ने दिते जाते हैं। बाबा शाहिद इजाज़ साहब ने साढ़े को दहशतगर्दा एक ड्रामा करवाया, असी दोवें दहशतगर्द विलन। वो जनाब यहोजा ड्रामा होया कि साढ़े सामने राक्षसी ते सुपर दुपर हिट कास्ट ठाकर साहब, साजन अब्बास, आशा चौधरी, नवाज अंजम, वड्डी कास्ट आई सी, वड्डी कास्ट लाहौर ते साडा पंजाब ते ड्रामा लगा सी। 20 मिनट असी क्लाइमैक्स बोलिया, स्टार्ट पर्दा खुलदे 20 मिनट पब्लिक ने और साडियां लाइनां साडे डायरेक्टर राइटर दे स्क्रिप्ट दी लाइनां सब बोलियां, पब्लिक च सानू गालां पईयां। मैं जुत्ती भी एक दिन मैंने पाई अली वारस बंदे ने हाल च मैंने जुत्ती मारी है ते मैं ना इंज करदा ते मेरे मुंह ते बज गई सी क्योंकि लाइनां ऐसीयां सन। उफ की लाइना सन। ते एक लड़की है खुशी, खुशी नैचुरल वाल खोते ने जिवें साडे हत्थां च आ गए ने, इन्हें संगल फड़िया हुंदा सी। मुबारकबादां सानू हर पासे होईयां ते साडे फिल्म इंडस्ट्री दे डायरेक्टर ने शहजाद रफीक साहब, हां जी शहजाद रफीक साहब, चूड़ियां मोहब्बतां सच्चियां, मोहब्बतां सच्चियां फिल्म फिर उन्होंने साडा ड्रामा हाल च बह के देखिया ते सेम साडे ड्रामे की शक्ल दा उन्होंने फिल्म बनाई सलूट। ड्रामा बहुत ही कमाल होया सी, बड़ा कीती मसवा करगा मुंह है तुहाडा। चलो तुहानू नहीं चंगा लगा ते वजी सिटी वर्गा कर लो। भाजी सिटी वर्गा की हो गया जनाब, गली दे नुक्कर नहीं हुंदी यार, गौर करके वे सामने जेब च परौंठा पाया हुंदा। अपनी गल्ला ना दसो कि बचपन जी तुसी परौंठे पा के जनाब बचपन जी उन्हें सिर्फ रोटी दे लून मिर्च तोड़ के खाधी है ते स्कूल जान लगे उस टाइम रोटी नूं इंज करके ते शवारमा बना लैंदा सी, ओह ते अज शवारमा चलन दे। चलो मैं बचिया ना विचों हुण, चलो तुसी किथे बचन दे, आपस करो आपस। माशाल्लाह मुंह ते तुहाडा इंज जिवें खबीए ते चौल पाए हुंदे ने। अल्लाह खबी यार। अच्छा तुसी किड्डी सोहणी गल कर रहे हो यार, अगो नाल ही जुगतां ते शुरू हो जांदे ते मैं आर्टिस्टां नूं जदों बुला लैना ना स्टेज वाले नूं ਉਹ ਮੈਨੂੰ ਜੁਗਤਾਂ ਹੀ ਲਾਣੀਆਂ ਸ਼ੁਰੂ ਕਰ ਦਿੰਦੇ। ਮੋਹ ਜੁਗਤਾਂ ਨਾਲ ਔਰਤਾਂ ਨੂੰ ਖੁਰਕ ਕਰਨੀ ਹਲ ਖੁਰਕ ਕਰਕੇ ਵੇਖ ਨੇ ਭੁਰਨਾ ਸ਼ੁਰੂ ਹੋ ਜਾਣਾ ਹਲ। ਹਰ ਬੰਦੇ ਨੂੰ ਨਿੱਛ ਆਉਂਦੀ ਏ। ਆਹੋ ਹੁੰਦੀ ਆ ਜਦੋਂ ਤੁਸੀਂ ਸਾਨੂੰ ਨਿੱਛ ਆਉਂਦੀ ਏ। ਆਹੋ ਪੈਰਾਂ ਤੇ ਖਲੋਂਦੀ ਕੋਈ ਉਲਟਵਾਦੀ ਲੱਗ ਜਾਂਦੀ ਨਹੀਂ ਕੋਈ ਯਾਰ, ਪੈਰਾਂ ਤੇ ਖਲੋ ਕਿੱਥੇ ਪੈਰਾਂ ਦੇ ਖਲੋ, ਪੱਗ ਪੱਗ ਤੇਰੇ ਕੋਲ ਪੈਰਾਂ ਦੇ ਖਲੋਤਾ ਨਹੀਂ ਜਾਂਦਾ, ਭੱਜ ਕੁਰਸੀ ਤੇ ਬੈਠਾ। ਲਓ ਜੀ ਦਰਸ਼ਕੋ ਜਾਣਾ ਕਿਤੇ ਨੇ ਰਹਿਣਾ ਸਾਡੇ ਨਾਲ, ਇੱਕ ਛੋਟੀ ਜਿਹੀ ਬ੍ਰੇਕ ਲੈਂਦੇ ਹਾਂ
तमाम अहले वतन को जश्न आजादी मुबारक। मनजानब मोहम्मद खालिद मुगल, सिटी सदर पाकिस्तान तहरीक इंसाफ, साबक नाजम यूनियन कौंसल अलाहाबाद वजीराबाद। पाक फौज की अजमत को सलाम। हमारी जानब से तमाम अहले वतन को जश्न आज़ादी मुबारक। मनजानब हाजी मोहम्मद जावेद लोन, चीफ एग्जीक्यूटिव मोहम्मद अली इंजीनियरिंग अलीपुर चट्ठा। लो जी छोटी जी ब्रेक तो बाद जनाब तुहाडा होस्ट प्रेजेंटर तुम्बा सिंह, प्रोग्राम तुम्बा सिंह दे नाल हाजिर है। तो मेरे नाल जनाब बहुत वड्डे वड्डे फनकार अज मौजूद ने साडे स्टूडियो विच। तो जनाब इन्हां नूं पुछने आ हुण कि तुसीं असीं हुण इजाजत भी लैनी है, तो इजाजत दे विच तुसीं जाओ तुहानूं रोकिया कि नहीं भाजी? नाजरी कोल इजाजत लैनी है। इजाजत लैनी है? हाँ जी। भांडा ले आयो। ओहो भांडा की कदे की इजाजत लैनी है? मैं मंगण आया वीरे, मैं इजाजत नाजरी कोल लैनी है। कहण दी जरूरत नहीं, तुहाडा मुँह ही इंजदा है। यकीन करो तुसीं कीमा गोश्त भी खाधा होवे ना, हरण का गोश्त भी खाधा होवे, इंज लगता दाल खा के आया। दाल भाजी की कर दे लो जा। अच्छा तुसी हुण जनाब गल नूं कि मैनूं जुगतां छड्डो, तो मैनूं ये दसो कि तुसी कोई आवाम नूं साडे जिन्ने भी दर्शक हैगे ने इन्हां नूं कोई मैसेज देना चाहते हो 14 अगस्त के हवाले नाल या कुछ? हाँ दोस्तों, ये बड़ी अच्छी तुंबा सिंह ने गल की है 14 अगस्त के बारे च कि प्यारा पाकिस्तान है जिहड़ा, ये सानूं बड़ियां कुर्बानियों तो बाद मिले जी। असां तां सुणिया है, साडे वड्डियां ने दस्सिया, सानूं वड्डियां च बहिदा भी है कि इस धरती नूं हासिल करन वास्ते इज्जतां ननाम करनियां पईआं। कि खूब कहा किसी ने कि सीने दे विच बलमां टुटियां, कलम होए सिर कलमां टुटियां, इज्जत दी उस टहिणी नालों अजरा बानो सलमां टुटियां, तां जाके ए मौका बणिया पाकिस्तान कोई सौखा बणिया। ਭੁੱਲਣੀ ਨਹੀਂ ਗੱਲ ਇਹ ਅੰਮ੍ਰਿਤਸਰੀਆਂ, ਲਹੂ ਦੀ ਨਦੀ 'ਚ ਲਾਸ਼ਾਂ ਤਰੀਆਂ, ਜਿਨ ਰੋਏ ਤੇ ਚੀਖੀਆਂ ਭਰੀਆਂ, ਬੰਦਾ ਜਦੋਂ ਟੋਕਾ ਬਣਿਆ ਪਾਕਿਸਤਾਨ ਕੋਈ ਸੌਖਾ ਬਣਿਆ। ਪਾਕਿਸਤਾਨ ਦੀ ਕਦਰ ਕਰੋ, ਪਾਕਿਸਤਾਨ ਨਾਲ ਪਿਆਰ ਕਰੋ, ਕਿਉਂਕਿ ਜਿਹੜੇ ਮੁਲਕ ਆਜ਼ਾਦ ਨਹੀਂ ਹੈਗੇ ਕਿਤੇ ਉਹਨਾਂ ਨੂੰ ਪੁੱਛ ਕੇ ਤੇ ਵੇਖੋ ਆਜ਼ਾਦੀ ਦੀ ਕਦਰ ਉਹਨਾਂ ਨੂੰ ਪੁੱਛ ਕੇ। ਤੁਸੀਂ ਖੁੱਲ੍ਹੇ ਡੁੱਲੇ ਫਿਰਦੇ ਹੋ ਰਾਤਾਂ ਨੂੰ, ਜਿਸ ਟਾਈਮ ਦਿਲ ਕਰੇ ਘਰ ਜਾਂਦੇ ਹੋ, ਕੋਈ ਪੁੱਛਣ ਵਾਲਾ ਨਹੀਂ, ਸਿਰਫ ਇਹ ਤੁਹਾਡੀ ਧਰਤੀ, ਤੁਹਾਡਾ ਪਾਕਿਸਤਾਨ ਹੈ। ਇਹਦੇ ਨਾਲ ਪਿਆਰ ਕਰੋ, ਜਿੰਦ ਜਾਨ ਨਾਲ ਪਿਆਰ ਕਰੋ ਕਿ ਪਾਕਿਸਤਾਨ ਹੈਗਾ ਅਤੇ ਅਸੀਂ ਤੁਸੀਂ ਹੈਗੇ ਹਾਂ। ਪਾਕਿਸਤਾਨ ਸਾਡੀ ਪਹਿਚਾਣ ਹੈ, ਪਾਕਿਸਤਾਨ ਸਾਡੀ ਆਨ ਹੈ, ਪਾਕਿਸਤਾਨ ਸਾਡੀ ਸ਼ਾਨ ਹੈ। ਲਾ ਇਲਾਹ ਇਲੱਲਾ ਮੁਹੰਮਦ ਰਸੂਲ ਅੱਲਾ ਦੀ ਬੁਨਿਆਦ 'ਤੇ ਪਾਕਿਸਤਾਨ ਬਣਿਆ ਹੈ, ਔਰ ਇਹ ਤੁਹਾਡਾ ਈਮਾਨ ਹੋਣਾ ਚਾਹੀਦਾ ਹੈ ਕਿ ਇਹਨੂੰ ਕੋਈ ਮਿਟਾ ਨਹੀਂ ਸਕਦਾ, ਕੋਈ ਗਿਰਾ ਨਹੀਂ ਸਕਦਾ, ਕਿਉਂਕਿ ਅਲਹਮਦੁਲਿਲਾ ਮਾਹੇ ਰਮਜ਼ਾਨ ਦੇ ਵਿੱਚ ਪਾਕਿਸਤਾਨ ਬਣਿਆ ਹੈ। ਅਤੇ ਜਿਸ ਤਰ੍ਹਾਂ ਬਣਿਆ ਹੈ, ਤੁਸੀਂ ਇਹਦੀ ਤਸ਼ਰੀਹ 'ਚ ਤੇ ਜਾ ਕੇ ਵੇਖੋ, ਫਿਰ ਤੁਹਾਨੂੰ ਇਹਦੀ ਕਦਰ ਵੀ ਹੋਵੇਗੀ, ਤੁਹਾਨੂੰ ਇਹਦੇ ਨਾਲ ਪਿਆਰ ਵੀ ਹੋਵੇਗਾ, ਕਿਸੇ ਦੇ ਕਹਿਣ ਦੀ ਲੋੜ ਵੀ ਨਹੀਂ ਹੋਵੇਗੀ। ਜੀ ਮੇਰੇ ਬਹੁਤ ਮਹਾਨ ਫਨਕਾਰਾਂ, ਬਹੁਤ ਆਰਟਿਸਟਾਂ ਨੇ ਬਹੁਤ ਵਧੀਆ ਅਤੇ ਚੰਗੀਆਂ ਗੱਲਾਂ ਕੀਤੀਆਂ ਇਹਦੇ ਨਾਲ ਹੀ ਅਸੀਂ ਜਨਾਬ ਇਹਨਾਂ ਇੱਕ ਮਿੰਟ ਨਾਲ ਕੀ ਮੈਂ ਤਾਂ ਉਦੋਂ ਦਾ ਪਰੇਸ਼ਾਨ ਬੈਠਾ ਵਾਂ, ਜਦੋਂ ਦੇ ਅਸੀਂ ਬੈਠੇ ਇਹਨਾਂ ਜੂਆਂ ਨੂੰ ਦਮ ਦਿੱਤਾ। ਅੱਛਾ, ਜਿੰਨੀ ਦੇਰ ਤੁਸੀਂ ਇਹਨੂੰ ਪਾਈ ਰੱਖਦੇ ਹੋ, ਹਾਂਜੀ, ਤੁਹਾਡਾ ਦਿਮਾਗ ਖੁੱਲ੍ਹਦਾ ਵੀ ਇਹ ਦਿਮਾਗ ਖੁੱਲ੍ਹਦਾ ਹੀ ਯਾਰ, ਕੀ ਦਿਮਾਗ, ਮੈਨੂੰ ਬੜੀ ਖੁਆਇਸ਼ ਹੈ ਤੁਹਾਡੇ ਖੁੱਲ੍ਹੇ ਦਿਮਾਗ ਵੇਖਣ ਦੀ। ਅਸਲ ਦੇ ਵਿੱਚ ਨਾ ਸਰਦਾਰ ਸਾਹਿਬ ਇੱਥੋਂ ਗੰਜੇ ਨੇ ਅਤੇ ਤਾਂ ਪੱਗ ਪਾ ਕੇ ਰਹਿੰਦੇ, ਬਾਰਿਸ਼ ਅਕਲ 'ਚ ਪਾਣੀ ਪਾਏ। ਨਹੀਂ ਨਹੀਂ ਨਾਜ਼ਰੀਨ ਦੇ ਨਾਲ ਇਸੇ ਤੁਹਾਡੇ ਕੋਲੋਂ ਇਜਾਜ਼ਤ ਚਾਹੁੰਦੇ ਹਾਂ ਜਨਾਬ, ਨੈਕਸਟ ਫਿਰ ਕਿਸੇ ਪ੍ਰੋਗਰਾਮ ਆਪਣੇ ਫਨਕਾਰਾਂ ਨੂੰ ਲੈ ਕੇ ਹਾਜ਼ਰ ਹੋਵਾਂਗਾ, ਉਦੋਂ ਤੱਕ ਜਨਾਬ ਇਜਾਜ਼ਤ ਦਿਓ, ਰੱਬ ਰਾਖਾ, ਧੰਨਵਾਦ, ਅੱਲਾ ਹਾਫਿਜ਼। मलक ब्रादरान गल्ला मंडी मुरीदके की जानब से तमाम अहले वतन को 14 अगस्त के मौका पर जश्न आज़ादी मुबारक हो। तमाम अहले वतन को जश्न आज़ादी मुबारक। मनजानब अहमद नज़ीर प्रोया, सियासी रहनुमा पीटीआई हल्का क्लास के कोट प्रोया।